a South Asian Canadian channel. वाई मीडिया ग्रुप के सारे दर्शकों इंद्रजीत सिंह बख्शलो प्या परी सत श्री अकाल दोस्तों नज़र मारते हैं अज पंजाब के उन्होंने खास मुद्दों पर जो अज जिन्हों पर अज चर्चा लगातार पूरे पंजाब के होंगी आई है। मेरे नाल मेरे सहयोगी विनय शर्मा जी भी जुड़ चुके हैं। विनय शर्मा जी वाई मीडिया ग्राउंड जीरो से तुहाडा स्वागत है। बहुत बहुत शुक्रिया जी ते नाल ही सारे दर्शकों भी बहुत ही निघा स्वागत स्वागत है जी। विनय जी जिस तरह पहला पहले दर्शकों को दस दिए कि जिन्हें मुद्दों पर असं गलबात करना चाह रहे हैं सानों पहला तो गल करांगे अज कांग्रेस कमेटी की जिहड़ी बैठक चल रही है तो उस बैठक दे विच की कुछ होया क्योंकि काफ़ी लंबे समय बाद जिहड़ी यह बैठक हुई है तो आपां वेख्या सी कि कांग्रेस दे विच कई गुट भी बनते हुए नज़र आ रहे सन तो उन्होंने करारा जवाब जिहड़ा उह सोनिया गांधी ने दिता है की है उस ते पूरी गलबात करांगे। उत्थे ही गल करांगे सिंघू बॉर्डर ते होए कतल नूं लैके कि इस दी अपडेट है इस पर भी चानना पावे तो नाल गल करांगे पंजाब दे विच BSF नूं लैके BSF की तैनाती नूं लैके पंजाब दे विच राजनीति किस हद तक पहुँच चुकी है उस पर भी गल करांगे तो नाल गल करांगे नवजोत सिंह सिद्धू के अस्तीफे नूं लैके क्योंकि कल जिथे गल्लां आ रहियां सी कि नवजोत सिंह सिद्धू की सहमति जिहड़ी बन गई है तो अस्तीफा जिहड़ा वह हुण मतलब वापस हो गया तो वह भी अजे तक गल क्लीयर नहीं हो पाई है क्योंकि ना तो नवजोत सिंह सिद्धू ने कहा तो ना ही अजे तक किसी भी प्लेटफॉर्म से जिहड़ा कांग्रेस की हाईकमान ने इस उत्ते अपना स्पष्टीकरण दिता भावें कि जिहड़े पंजाब प्रभारी सन उन्होंने जरूर इस लैके कहा कि पंजाब कांग्रेस के प्रधान वजो ये काम करते रहेंगे बट ऑफिशियल्स जेकर आप गल करिए अजे तक कोई जानकारी जी वो क्लीयर नहीं हो पाई है उस पर भी चर्चा करा सब पहला गल करते हैं। अज कांग्रेस कमेटी की जी कार्यकारी मीटिंग चल रही है उसते विनय जी जिस तरह अज लंबे समय बाद सोनिया गांधी राहुल गांधी तो होर जिहड़े लीडर ने भावें कि डॉक्टर मनमोहन सिंह इस समय इस मीटिंग शामिल नहीं है क्योंकि उन्होंने सेहत बहुत ज़्यादा खराब है तो उस अलावा जो 53 तो 54 जिहड़े मैंबर ने इस मीटिंग शामिल ने उस मीटिंग का दौर जिहड़ा सवेरे ही शुरू हो गया सी ते जो जानकारी मिल रही है कि इस मीटिंग दे विच सारे नालों पहला सोनिया गांधी ने जिहड़ा सी वह सारिया तो एक चीज़ मंगी सी कि उन्होंने वह जिहड़ा क्योंकि 2022 दे विच नवा प्रधान बनना है उदों तक वह चाहते सन कि वह फुल टाइम जिहड़ा हैगा प्रधान बनन इस नूं लैके उन्होंने साफ कर दिता कि वह फुल टाइम प्रधान जिहड़े ने वह हुण रहणगे अते जे किसी नूं कोई दिक्कत है तो वह कोई बोल सकदा कहना मतलब है कि पिछले दिन जिहड़ी कपिल सिब्बल हुणा दी एक प्रैस कॉन्फ्रेंस होई सी ते उस उत्ते एक तरह का तिखा शब्दी हमला जेकर आपां कहीए तां एक सोनिया गांधी ने जिहड़ा साफ कर दिता है कि इस तरह की जिहड़ी जिहड़े कांग्रेस दे विच जदों आपां मीडिया 'च चले जांदे आ तां मीडिया 'च जाण दे बजाय जेकर उह सिद्धा गलबात करन तो वो ज़्यादा वधिया होएगा। विनय जी की कहोगे आज दी मीटिंग नू लैके क्योंकि काफ़ी लंबे समय बाद यह मीटिंग हो जा रही है जी। कांग्रेस वर्किंग कमेटी की जी मीटिंग है उस टाइम चल रही पी है हालांकि कोई ज्वाइंट स्टेटमेंट जी है शाम तक असं एक्सपैक्ट करांगे पर इहदे च दो मेजर डेवलपमेंट्स हैगी है एक तो यह कि राहुल गांधी जिहड़े ने दोबारा तो प्रेजिडेंट बन सकते हैं अगले सितंबर 2022 तक इदा की जी उम्मीद की जा रही है जी थोड़ी बहुत जी खबर सोर्सिज तो सूँ पता लग गई हैं तो दूजी गल हैगी है कि सोनिया गांधी ने जी G23 जिहड़ा ग्रुप ऑफ कांग्रेस मिनिस्टर्स हैगा सीनियर असी वैटरन पोलीटिशियंस ऑफ कांग्रेस असी कह सकते हैं गुलाम नबी आजाद कपिल सिब्बल पी चिदंबरन इन्हों जिन्हें भी पावरफुल लीडर्स जिहड़े कि सत्ता का भोग इन्होंने काफ़ी वरिया तक किया जब तक कांग्रेस की सरकार रही है देश के अंदर सडनली जब सत्ता से बाहर हो गए तो वो जिहड़े क्रिटिसिजम ओपोजिशन का ही नहीं करते पे हुण सोनिया गांधी तो राहुल गांधी का भी जिहड़ा क्रिटिसिजम लगातार करते पे है तो यह भी चाहते थे कि यह जी कांग्रेस वर्किंग कमेटी की मीटिंग चलती पी है ये तो सिर्फ G23 लीडर जिहड़े मेन जिन्होंने हमेशा जी है भारत की बागडोर जी है चाहे फाइनेंस मंत्रालय हो होम मिनिस्ट्री होए या जिन्हें भी जिहड़े मिनिस्ट्रीज है संभालिया ने उ जिहड़े इस मीटिंग अंदर शिरकत कर नहीं होया पर सोनिया गांधी ने क्रिटिसाइज किया क्योंकि ये सारे के सारे सीनियर लीडर्स है दबाव जिहड़ा है इन्होंने उत्ते जिवें तुसीं हुणे जिक्र किया कि एक अपनी गल जिहड़ी है इन्होंने कभी भी सीधे आके कॉमन प्लेटफॉर्म पर नहीं रखी पर मीडिया के राहों जिहड़ी अपनी पार्टी का हर वारी टाइम टू टाइम इन्होंने खंडन जिहड़ा किया लीडरशिप को लैके खास करके सोनिया गांधी कि इन्हों जी पार्टी एक फैमिली का परिवार का जी है परिवारवाद जिहड़ा है इत्थे खत्म होना चाहिए यह G23 लीडर्स की जी मेन डिमांड हैगी है वो चाहते हैं कि यह जी सत्ता की जी धुरी हैगी है जिहड़ा एपीसेंटर जिहड़ा है कांग्रेस का वो गांधी फैमिली हैगी है वो इस एपीसेंटर इस धुरी चेंज करना चाहते हैं वो कहें गांधी परिवार तो बाहर जाए
ਹਾਲਾਂਕਿ ਪਹਿਲੇ ਕਦੇ ਇੱਦਾਂ ਦੀ ਕੋਸ਼ਿਸ਼ ਜਿਹੜੀ ਹੈ ਹੋਈ ਵੀ ਹੈ ਉਹਨੂੰ ਕੋਈ ਇੰਨਾ ਜ਼ਿਆਦਾ ਹੁਲਾਰਾ ਨਹੀਂ ਮਿਲਿਆ ਕਦੀ ਵੀ। ਪਹਿਲੀ ਵਾਰੀ ਹੋਇਆ ਕਿ ਗਾਂਧੀ ਫੈਮਿਲੀ ਦੇ ਅਗੇਂਸਟ ਜਿਹੜੇ NLU ਦੇ ਇਕੱਠੇ ਹੋਏ ਸੀ, ਪਰ ਇਸ ਵੇਲੇ ਵੀ ਕਿਉਂਕਿ ਮੈਕਸੀਮਮ ਜਿਹੜੇ ਯੁਵਾ ਨੇਤਾ ਹੈਗੇ ਆ, ਯੂਥ ਜਿਹੜਾ ਹੈਗਾ ਉਹਨਾਂ ਦੀ ਸਪੋਰਟ ਜਿਹੜੀ ਹੈ ਉਹ ਇਸ G23 ਦੇ ਨਾਲ ਬਿਲਕੁਲ ਵੀ ਨਹੀਂ ਹੈਗੀ ਹੈ। ਅਤੇ ਨਾਲ ਹੀ ਅਹਿਮ ਗੱਲ ਇਹ ਵੀ ਹੈ ਕਿ ਗੁਲਾਮ ਨਬੀ ਆਜ਼ਾਦ, ਤੁਹਾਨੂੰ ਯਾਦ ਹੋਣਾ ਕਿ ਨਰਿੰਦਰ ਮੋਦੀ ਜਦ ਗੁਲਾਮ ਨਬੀ ਆਜ਼ਾਦ ਦਾ ਰਾਜ ਸਭਾ ਦੇ ਅੰਦਰ ਜਿਹੜਾ ਲਾਸਟ ਡੇ ਸੀਗਾ, ਉਸ ਦਿਨ ਨਰਿੰਦਰ ਮੋਦੀ ਉਹਨਾਂ ਨੂੰ ਵਿਦਾਈ ਨੂੰ ਲੈ ਕੇ ਇੱਕ ਬੜਾ ਡਰਾਮੈਟਿਕ ਮੂਮੈਂਟ ਸੀਗਾ। ਅਤੇ ਨਰਿੰਦਰ ਮੋਦੀ ਨੇ ਲਿਟਰਲੀ ਉੱਥੇ ਰੋ ਪਏ ਸੀ। ਉਹਨਾਂ ਨੇ ਗੁਲਾਮ ਨਬੀ ਆਜ਼ਾਦ ਜੀ, ਜਿਨ੍ਹਾਂ ਨੇ ਕਿ ਗੁਲਾਮ ਨਬੀ ਆਜ਼ਾਦ ਨੇ ਹਮੇਸ਼ਾ BJP ਪਾਰਟੀ ਦਾ ਹਮੇਸ਼ਾ ਜਿਹੜਾ ਇੱਕ ਹਰ ਨੀਤੀ ਹਰ ਚੀਜ਼ ਤੋਂ ਵੈਲ ਆਫ ਦਾ ਹਾਊਸ ਚ ਜਾ ਕੇ ਪਾਰਲੀਮੈਂਟ ਦੇ ਅੰਦਰ ਅਪੋਜ਼ ਕੀਤਾ ਹੈ, ਸਡਨਲੀ ਇੱਦਾਂ ਦਾ ਕੀ ਬਦਲ ਗਿਆ ਕਿ ਨਬੀ ਸਾਹਿਬ ਗੁਲਾਮ ਨਬੀ ਆਜ਼ਾਦ ਵਾਸਤੇ ਨਰਿੰਦਰ ਮੋਦੀ ਨੂੰ ਜਿਹੜੇ ਆ ਆਂਸੂ ਪਾਉਣੇ ਪਏ ਸੀਗੇ। ਅਤੇ ਇਹ ਇੱਦਾਂ ਦੀ ਜਿਹੜੀ ਆਪਾਂ ਘਟਨਾ ਵੇਖਦੇ ਹਾਂ, ਕਿਉਂਕਿ ਜਿਵੇਂ ਹੀ ਕਿਸੇ ਲੀਡਰ ਨੂੰ ਤਵੱਜੋ ਨਹੀਂ ਮਿਲਦੀ, ਅਹਿਮਦ ਪਟੇਲ ਰਾਹੁਲ ਗਾਂਧੀ ਨੇ ਆ ਕੇ ਜਿੰਨਾ ਵੀ ਇਹ ਸਟਰਕਚਰ ਸੀਗਾ ਕਾਂਗਰਸ ਪਾਰਟੀ ਦਾ ਉਹ ਉੱਪਰ ਥੱਲੇ ਕਰਤਿਆ ਸੀ। ਅਹਿਮਦ ਪਟੇਲ ਬੜੇ ਕਲੋਜ਼ ਹੁੰਦੇ ਸੀ ਗਾਂਧੀ ਫੈਮਿਲੀ ਦੇ, ਇੰਦਰਾ ਗਾਂਧੀ ਦੇ ਜ਼ਮਾਨੇ ਦੇ ਜਿਹੜੇ ਆ ਇੱਕ ਗਾਂਧੀ ਫੈਮਿਲੀ ਦੇ ਨਾਲ ਇੱਕ ਪਰਿਵਾਰਿਕ ਰਿਸ਼ਤਾ ਸੀਗਾ ਉਹਨਾਂ ਦਾ। ਇੱਕਦਮ ਰਾਹੁਲ ਗਾਂਧੀ ਨੇ ਆ ਕੇ ਜ਼ਿਆਦਾ ਪ੍ਰੋਫੈਸ਼ਨਲਿਜ਼ਮ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਕਾਫੀ ਜ਼ਿਆਦਾ ਓਪੋਜੀਸ਼ਨ ਵੀ ਮਿਲੀ ਹੈ ਪਾਰਟੀ ਦੇ ਅੰਦਰ। ਪਰ ਉਹਨਾਂ ਦੇ ਕਿਤੇ ਨਾ ਕਿਤੇ ਅਸੀਂ ਸਾਨੂੰ ਇਹ ਵੀ ਕਹਿਣਾ ਪਏਗਾ ਉਹਨਾਂ ਦੇ ਐਕਸਪੈਰੀਮੈਂਟਸ ਰਾਹੁਲ ਗਾਂਧੀ ਦੇ ਯੰਗ ਲੀਡਰਸ ਨੂੰ ਲੈ ਕੇ ਸਕਸੈਸਫੁਲ ਵੀ ਹੋਏ ਆ। ਖਾਸ ਕਰਕੇ ਜੇ ਅਸੀਂ ਪੰਜਾਬ ਸੂਬੇ ਦੀ ਗੱਲ ਕਰੀਏ, ਚਰਨਜੀਤ ਸਿੰਘ ਚੰਨੀ ਕੌਣ ਹੈਗੇ ਆ? ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਜਦ ਪ੍ਰਧਾਨ ਬਣਾਇਆ ਗਿਆ ਸੀ, ਹਰ ਕੋਈ ਪੋਲੀਟੀਸ਼ੀਅਨ ਜਿਹੜਾ ਸੱਤਾ ਦੇ ਅੰਦਰ ਸੀਗੇ ਵੱਡੇ ਵੱਡੇ ਲੀਡਰਸ ਇੱਥੇ ਇਹੀ ਗੱਲ ਕਰਦੇ ਸੀ ਕਿ ਇਹ ਕਿਹਨੂੰ ਪ੍ਰੈਜ਼ੀਡੈਂਟ ਤੁਸੀਂ ਬਣਾਤੇ ਆ। ਅੱਜ ਤੁਸੀਂ ਵੇਖਦੇ ਹੋ ਕਿ ਚੰਨੀ ਸਾਹਿਬ ਜਿਹੜੇ ਆ ਉਹ ਚੀਫ ਮਿਨਿਸਟਰ ਹੈਗੇ ਆ ਪੰਜਾਬ ਦੇ ਅੰਦਰ। ਅਤੇ ਕਿਤੇ ਨਾ ਕਿਤੇ ਇਹ ਗਾਂਧੀ ਪਰਿਵਾਰ ਦਾ, ਖਾਸ ਕਰਕੇ ਰਾਹੁਲ ਗਾਂਧੀ ਦਾ ਹੀ ਵਿਜ਼ਨ ਸੀਗਾ ਕਿ ਯੂਥ ਨੂੰ ਅੱਗੇ ਲੈ ਕੇ ਆਓ, ਜਿਹੜਾ ਕਿ ਇੱਕ ਗਵਾਰ ਨਹੀਂ ਗੁਜ਼ਰ ਰਿਹਾ, ਜਿਹੜਾ ਓਲਡ ਗਾਰਡ ਹੈਗਾ। ਚਿਦੰਬਰਮ ਵਰਗੇ ਜਿਹੜੇ ਨੇਤਾ ਹੈਗੇ ਜਿਨ੍ਹਾਂ ਦੇ ਉੱਤੇ ਕਰਪਸ਼ਨ ਦੇ ਐਲੀਗੇਸ਼ਨ ਵੀ ਲੱਗੇ, ਉਹਨਾਂ ਦੇ ਬੇਟੇ ਦੇ ਉੱਤੇ ਵੀ ਕਰਪਸ਼ਨ ਦੇ ਐਲੀਗੇਸ਼ਨ ਲੱਗੇ, ਤਿਹਾੜ ਜੇਲ੍ਹ ਵੀ ਜਿਹੜਾ ਚਿਦੰਬਰਮ ਨੂੰ ਜਾਣਾ ਪਿਆ, ਚਾਹੇ ਉਹ ਤੁਸੀਂ ਕਹਿ ਸਕਦੇ ਹੋ ਕਿ ਹੋਮ ਮਿਨਿਸਟਰ ਅਮਿਤ ਸ਼ਾਹ ਨੇ ਜਿਹੜਾ ਉਹ ਰਿਵੈਂਜ ਲਿਆ, ਕਿਉਂਕਿ ਜਦ ਪੀ ਚਿਦੰਬਰਮ ਵਾਸ ਦਾ ਹੋਮ ਮਿਨਿਸਟਰ ਉਸ ਟਾਈਮ ਉਹਨਾਂ ਨੇ ਅਮਿਤ ਸ਼ਾਹ ਨੂੰ ਜਿਹੜੀ ਹੱਥਕੜੀ ਲਗਾ ਕੇ ਅੰਦਰ ਭੇਜਿਆ ਸੀ ਜੇਲ੍ਹ ਦੇ ਅੰਦਰ। ਤੁਸੀਂ ਇਹਨੂੰ ਕੁਛ ਵੀ ਕਹਿ ਲਓ, ਪਰ ਜਿਹੜਾ ਓਲਡ ਗਾਰਡ ਹੈਗਾ, ਚਾਹੇ ਕਿਸੇ ਦਾ ਪਾਰਟੀ ਦਾ ਕਾਂਗਰਸ ਹੈਗਾ, BJP ਹੈਗੀ ਜਾਂ ਹੋਰ ਕੋਈ ਵੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਉਹ ਇੰਨੀ ਜਲਦੀ ਇਹ ਲੀਡਰ ਜਿਹੜੇ ਆ ਆਪਣੀ ਕੁਰਸੀ ਦਾ ਤਿਆਗ ਕਰਨਾ ਨਹੀਂ ਚਾਹੁੰਦੇ, ਜੇ ਇਹਨਾਂ ਨੂੰ ਫੋਰਸ ਕੀਤਾ ਜਾਏ ਤੇ ਆਪਣੀ ਪਾਰਟੀ ਦੇ ਹੀ ਅਗੇਂਸਟ ਹੋ ਜਾਂਦੇ ਆ। ਜੀ ਬਿਲਕੁਲ ਬਿਲਕੁਲ ਵਿਨੇ ਜੀ, ਪਰ ਇੱਕ ਗੱਲ ਸਾਫ਼ ਹੈ ਕਿ ਇਸ ਮੀਟਿੰਗ ਦੇ ਵਿੱਚ ਕੁਛ ਧਮਾਕੇਦਾਰ ਖਬਰਾਂ ਵੀ ਜਿਹੜੀਆਂ ਉਹ ਨਿਕਲ ਕੇ ਜ਼ਰੂਰ ਸਾਹਮਣੇ ਆਉਣਗੀਆਂ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜੇਕਰ ਆਪਾਂ ਗੱਲ ਕਰੀਏ ਕਿ G23 ਗਰੁੱਪ ਦੇ ਜਿਹੜੇ ਮੈਂਬਰ ਸਨ ਉਹ ਚਾਹੁੰਦੇ ਸਨ ਕਿ ਵਰਕਿੰਗ ਕਮੇਟੀ ਦੀ ਮੀਟਿੰਗ ਹੋਵੇ। ਪਹਿਲਾਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਵੀ ਸਨ ਤਾਂ ਉਹ ਆਪਣਾ ਥਰੂ ਵੈੱਬ ਦੇ ਰਾਹੀਂ ਜਿਹੜੀਆਂ ਸੀ ਮੀਟਿੰਗ ਹੁੰਦੀਆਂ ਨਜ਼ਰ ਆਉਂਦੀਆਂ ਸਨ, ਅਤੇ ਕਪਿਲ ਸਿੱਬਲ ਉਹਨਾਂ ਨੇ ਪਹਿਲਾਂ ਵੀ ਜਿਹੜੀ ਆਵਾਜ਼ ਉਠਾਈ ਸੀ। ਅਤੇ ਤੁਹਾਨੂੰ ਲੱਗਦਾ ਹੈ ਕਿ ਇਸ ਮੀਟਿੰਗ ਦੇ ਵਿੱਚ ਜਿਹੜੀ ਹੈ ਇੱਕ ਵਾਰ ਫਿਰ ਕਾਂਗਰਸ ਦੇ ਵਿੱਚ ਜਿਹੜੀ ਆਪਾਂ ਪਿਛਲੇ ਕੁਝ ਸਮੇਂ ਤੋਂ ਦੇਖਿਆ ਆ ਰਿਹਾ ਸੀ ਖਿੱਚੋਤਾਣ ਜਿਹੜੀ ਚੱਲਦੀ ਆ ਰਹੀ ਸੀ ਉਹ ਇਸ ਮੀਟਿੰਗ ਦੇ ਵਿੱਚ ਵੀ ਸਾਹਮਣੇ ਆਏਗੀ, ਭਾਵੇਂ ਕਿ ਅਜੇ ਮੀਟਿੰਗ ਚੱਲਦੀ ਪਈ ਹੈ, ਲਗਾਤਾਰ ਮੀਟਿੰਗ 'ਤੇ ਨਜ਼ਰ ਜਿਹੜੀ ਆ ਵਾਈ ਮੀਡੀਆ ਬਣਾ ਕੇ ਰੱਖਿਆ ਹੋਇਆ। ਕੀ ਲੱਗਦਾ ਹੈ ਕਿ ਇਸ ਮੀਟਿੰਗ ਦੇ ਵਿੱਚ ਕਿਆ ਜਿਹੜੇ ਮੈਂਬਰ ਇਸ ਕਮੇਟੀ ਦੇ ਹੈਗੇ ਨੇ ਉਹ ਸਾਰੇ ਦੇ ਸਾਰੇ ਮੰਨ ਜਾਣਗੇ, ਜਾਂ ਫਿਰ ਜਿਵੇਂ ਪਹਿਲਾਂ ਤੁਸੀਂ ਵੀ ਕਿਹਾ ਕਿ ਗਾਂਧੀ ਪਰਿਵਾਰ ਤੋਂ ਉਹਨਾਂ ਦੇ ਹੱਥੋਂ ਜਿਹੜਾ ਹੈਗਾ ਪ੍ਰਧਾਨਗੀ ਨੂੰ ਹਟਾਉਣ ਨੂੰ ਲੈ ਕੇ ਇੱਕ ਕਵਾਇਦ ਸ਼ੁਰੂ ਹੋਈ ਸੀ, ਕਿਆ ਉਸ ਵਿੱਚ ਕਾਮਯਾਬ ਹੋਣਗੇ? ਜੀ ਵੇਖੋ, ਲੱਗਦਾ ਨਹੀਂ ਫਿਲਹਾਲ ਉਦਾਂ ਦੇ ਹਾਲਾਤ ਨਹੀਂ ਬਣੇ ਆ, ਕਿਉਂਕਿ G23 ਜਿਹੜੇ ਲੀਡਰਸ ਹੈਗੇ ਆ ਇਹਨਾਂ ਦੇ ਅੰਦਰ ਜਿਹੜੇ ਲੀਡਰਸ ਉਹਨਾਂ ਨੂੰ ਇੰਪੋਰਟੈਂਟ ਪੋਜੀਸ਼ਨਸ ਤਾਂ ਹਮੇਸ਼ਾ ਮਿਲੀਆਂ ਨੇ। ਕਪਿਲ ਸਿੱਬਲ ਦੀ ਤੁਸੀਂ ਗੱਲ ਕਰ ਲਓ, ਆਨੰਦ ਸ਼ਰਮਾ ਦੀ ਗੱਲ ਕਰ ਲਓ, ਸ਼ਿਮਲਾ ਦੇ ਹੈਗੇ ਆ, ਤੁਸੀਂ ਗੁਲਾਮ ਨਬੀ ਆਜ਼ਾਦ ਦੀ ਗੱਲ ਕਰ ਲਓ, ਪੀ ਚਿਦੰਬਰਮ ਦੀ ਗੱਲ ਕਰ ਲਓ, ਇਹ ਪਾਰਲੀਮੈਂਟ ਦੇ ਅੰਦਰ ਕਾਂਗਰਸ ਦੀ ਆਵਾਜ਼ ਤਾਂ ਹਮੇਸ਼ਾ ਬਣੇ ਰਹੇ ਹੈ। ਪਰ ਜੇ ਤੁਸੀਂ ਇਹ ਗੱਲ ਕਰੋ ਕਿ ਇਹਨਾਂ ਦੇ ਜਿਹੜੇ ਮਾਸ ਗਰਾਊਂਡ ਲੈਵਲ 'ਤੇ ਜਾ ਕੇ ਇਹਨਾਂ ਦੀ ਕਿੰਨੀ ਫੋਲੋਇੰਗ ਹੈਗੀ ਹੈ, ਉਹਦੇ ਤੇ ਉੱਤੇ ਜਿਹੜੇ ਸਵਾਲ ਜ਼ਰੂਰ ਲੱਗਦੇ ਆ। ਕਾਂਗਰਸ ਦੇ ਕੋਲ ਜਿਹੜੇ ਇੰਨੇ ਵੱਡੇ ਚਿਹਰੇ ਤਾਂ ਜ਼ਰੂਰ ਹੈਗੇ ਆ, ਜਿਹੜੇ ਵੱਡਾ ਇੱਕ ਚਿਹਰਾ ਸੀਗਾ ਰੀਜਨ ਦਾ ਉਹ ਸੀਗੇ ਕੈਪਟਨ ਅਮਰਿੰਦਰ ਸਿੰਘ, ਉਹ ਜਿਹੜੇ ਆ ਉਹਨਾਂ ਨਾਲ ਵੀ ਉਹਨਾਂ ਦੀ ਹੁਣ ਜਿਹੜੀ ਆ ਸਾਰਿਆਂ ਨੇ ਵੇਖਿਆ ਹੀ ਹੈ ਕਿਵੇਂ ਸਾਰੀ ਘਟਨਾਕ੍ਰਮ ਵਾਪਰਿਆ, ਅਤੇ ਕੈਪਟਨ ਅਮਰਿੰਦਰ ਦਾ ਮੇਰੇ ਖਿਆਲ ਹੁਣ ਬਿਲਕੁਲ ਲਾਗੀ ਹੋ ਗਿਆ। ਜ਼ਰੂਰ ਹਰੀਸ਼ ਰਾਵਤ ਦਾ ਇੱਕ ਬਿਆਨ ਆਇਆ ਸੀ ਕਿ ਕੀ ਪਤਾ ਕੱਲ੍ਹ ਨੂੰ ਕੈਪਟਨ ਅਮਰਿੰਦਰ ਸਿੰਘ ਦੁਆਰਾ ਕਾਂਗਰਸ ਹੀ ਜੁਆਇਨ ਕਰ ਜਾਣ, ਪਰ ਕਹਿਣ ਦਾ ਮਤਲਬ ਮੇਰਾ ਇਹ ਹੈਗਾ ਕਿ ਸੀਨੀਅਰ ਲੀਡਰਸ ਦੀ ਜਿਹੜੀ ਹੈ ਤਵੱਜੋ ਕਾਂਗਰਸ ਪਾਰਟੀ ਦੇ ਅੰਦਰ ਲਗਾਤਾਰ ਘੱਟਦੀ ਜਾ ਰਹੀ ਹੈ। ਮੇਰੇ ਖਿਆਲ ਇਹ ਠੀਕ ਵੀ ਹੈਗਾ, ਇਹ ਸਿਰਫ ਕਾਂਗਰਸ ਵਾਸਤੇ ਨਹੀਂ, ਹਰ ਕਿਸੇ ਪੋਲੀਟੀਕਲ ਪਾਰਟੀ ਨੂੰ ਇਹ ਬਦਲਾਵ ਲੈ ਕੇ ਆਉਣਾ ਚਾਹੀਦਾ। ਜਿਹੜੇ ਜੂਨੀਅਰ ਵਰਕਰਸ ਹੈਗੇ ਆ, ਜਿਹੜੇ ਜੂਨੀਅਰ ਲੀਡਰਸ ਹੈਗੇ ਆ, ਉਹਨਾਂ ਨੂੰ ਅੱਗੇ ਲੈ ਕੇ ਆਓ, ਕਿਉਂਕਿ ਉਹ ਕੰਪੈਰੇਟਿਵਲੀ ਜ਼ਿਆਦਾ ਸ਼ਿਕਸ਼ਿਤ ਹੈਗੇ ਆ। ਹਮੇਸ਼ਾ ਇਹ ਹਵਾਲਾ ਦਿੱਤਾ ਜਾਂਦਾ ਕਿ ਐਕਸਪੀਰੀਅੰਸ ਉਹਨਾਂ ਕੋਲ ਤਜਰਬਾ ਨਹੀਂ ਹੈਗਾ, ਜੇ ਤੁਸੀਂ ਚਾਂਸ ਹੀ ਨਹੀਂ ਦਿਓਗੇ ਤਜਰਬਾ ਕਿੱਥੋਂ ਆਏਗਾ? ਅਤੇ ਜੇ ਤੁਸੀਂ
ਕੈਚ ਦੈਮ ਯੰਗ, ਤੁਸੀਂ ਉਹਨਾਂ ਨੂੰ ਜਿਹੜਾ ਹੈ ਗਰੂਮ ਕਰੋ, ਉਹਨਾਂ 'ਚ ਲੀਡਰਸ਼ਿਪ ਜਿਹੜੀ ਹੈ ਉਹ ਪੈਦਾ ਕਰੋ ਅਤੇ ਉਹਨਾਂ ਨੂੰ ਰਿਸਪੋਂਸੀਬਿਲਟੀਜ਼ ਦਿਓ। ਅਸੀਂ ਵੇਖਿਆ ਕਿ ਯੰਗ ਮਿਨਿਸਟਰ ਜਿਹੜੇ ਹੈਗੇ ਆ, ਤੁਸੀਂ ਬੀਜੇਪੀ ਅੰਦਰ ਦੇਖ ਲਓ, ਅਨੁਰਾਗ ਠਾਕੁਰ ਪ੍ਰਾਈਮ ਮਿਨਿਸਟਰ ਦੇ ਇਸ ਟਾਈਮ, ਹੀ ਇਜ਼ ਵਨ ਆਫ ਦਾ ਫੇਵਰੇਟ ਮਿਨਿਸਟਰ, ਇਨਫੋਰਮੇਸ਼ਨ ਐਂਡ ਬ੍ਰੌਡਕਾਸਟਿੰਗ ਮਿਨਿਸਟਰੀ ਜਿਹੜੀ ਹੈ ਉਹ ਅਨੁਰਾਗ ਠਾਕੁਰ ਨੂੰ ਦੇ ਦਿੱਤੀ ਗਈ ਹੈ। ਹਾਲਾਂਕਿ ਜਿਹੜੀ ਟ੍ਰੈਡੀਸ਼ਨਲੀ ਕਿੰਨੇ ਵਰ੍ਹਿਆਂ ਤੋਂ ਇਹ ਮਿਨਿਸਟਰੀ ਜਿਹੜੀ ਹੈ ਸੀਨੀਅਰ ਲੀਡਰਸ ਕੋਲ ਸੀਗੀ, ਇਨਫੋਰਮੇਸ਼ਨ ਐਂਡ ਬ੍ਰੌਡਕਾਸਟਿੰਗ, ਅਤੇ ਇਸ ਟਾਈਮ ਜਿਹੜਾ ਹੈ ਇਹ ਜਿਹੜਾ ਬਦਲਾਵ ਹੈਗੇ ਹੈ, ਇਹ ਜਿਹੜੀ ਐਕਸਪੈਰੀਮੈਂਟੇਸ਼ਨ ਹੈਗੀ ਹੈ, ਹਰ ਪਾਰਟੀ ਦੇ ਅੰਦਰ ਇਹਦੇ ਤੋਂ ਚਿੰਤਨ ਤਾਂ ਜ਼ਰੂਰ ਹੁੰਦਾ ਹੈ, ਪਰ ਜਿਹੜੇ ਸੀਨੀਅਰ ਲੀਡਰਸ ਹੈਗੇ ਆ ਉਹਨਾਂ ਦਾ ਵੋਟ ਬੈਂਕ, ਉਹਨਾਂ ਇਹ ਇੰਨਾ ਜ਼ਿਆਦਾ ਸਟਰੋਂਗ ਹੁੰਦਾ। ਖਾਸ ਕਰਕੇ ਜੇ ਆਪਾਂ ਬੀਜੇਪੀ ਦੀ ਗੱਲ ਕਰੀਏ, ਯਦੂਰੱਪਾ ਨੂੰ ਚੇਂਜ ਕਰਨ ਵਾਸਤੇ ਜਿਹੜੀ ਹੈ, ਚਾਹੇ ਉਹ ਪਹਿਲੇ ਬੀਜੇਪੀ ਸੀਗੇ ਫਿਰ ਛੱਡ ਗਏ, ਫਿਰ ਦੁਬਾਰਾ ਉਹਨਾਂ ਨੇ ਜਿਹੜੀ ਹੈ ਆਪਣੀ ਸਿਆਸਤ ਰਹੀ ਹੈ, ਪਰ ਬੀਜੇਪੀ ਚਾਹੇ ਤੁਸੀਂ ਪਾਰਟੀ ਪਲੇਟਫਾਰਮ 'ਤੇ ਆ ਕੇ ਜਿੰਨੀ ਵੱਡੀ ਵੱਡੀ ਗੱਲਾਂ ਕਰ ਲਓ, ਤੁਸੀਂ ਸੀਨੀਅਰ ਲੀਡਰਸ ਦੀ ਸੀਨੀਓਰਟੀ ਨੂੰ ਇਗਨੋਰ ਨਹੀਂ ਕਰ ਸਕਦੇ। ਪਰ ਦੂਜਾ ਪਹਿਲੂ ਇਹ ਵੀ ਹੈ, ਜਦ ਚੇਂਜ ਆਫ ਗਾਰਡ ਹੁੰਦਾ, ਸੋਨੀਆ ਗਾਂਧੀ ਦਾ ਜ਼ਮਾਨਾ ਹੋਰ ਸੀਗਾ, ਹੁਣ ਜਿਹੜੀ ਸੱਤਾ ਹੈਗੀ ਹੈ, ਜੇ ਮੰਨ ਲਓ 2022 ਦੇ ਅੰਦਰ ਰਾਹੁਲ ਗਾਂਧੀ ਦੁਆਰਾ ਕਾਂਗਰਸ ਦੇ ਪ੍ਰਧਾਨ ਬਣਦੇ ਆ, ਜਿਵੇਂ ਕਿ ਅੱਜ ਜਿਹੜੀ ਹੈ ਗੱਲ ਚੱਲੀ ਹੈ, ਇਹ ਜਿਹੜਾ ਆਈਡੀਆ ਫਿਰ ਤੋਂ ਫਲੋਟ ਕੀਤਾ ਗਿਆ ਪਾਰਟੀ ਦੇ ਅੰਦਰ, ਅਤੇ ਉਹਦੇ ਨਾਲ ਕੀ ਹੋਏਗਾ, ਰਾਹੁਲ ਗਾਂਧੀ ਵਿਲ ਡੈਫੀਨੇਟਲੀ ਵੁੱਡ ਲਾਈਕ ਟੂ ਹੈਵ ਹਿਜ ਓਨ ਪੀਪਲ, ਹਿਜ ਓਨ ਕਾਇੰਡ ਆਫ ਪੀਪਲ, ਜਿਹੜੇ ਜ਼ਿਆਦਾ ਪ੍ਰੋਫੈਸ਼ਨਲ ਹੋਣ, ਜਿਹਦੇ ਜ਼ਿਆਦਾ ਜਿਹੜੇ ਹੈ ਉਹਨਾਂ ਦੇ ਅੰਦਰ ਐਨਰਜੀ ਹੋਏ, ਉਹਨਾਂ ਨੂੰ ਡਰਾਇੰਗ ਰੂਮ ਪੋਲੀਟੀਸ਼ੀਅਨਸ ਦੀ ਕਿਸੇ ਨੂੰ ਵੀ ਇਸ ਕਿਸੇ ਪਾਰਟੀ ਨੂੰ ਲੋੜ ਨਹੀਂ ਹੈਗੀ ਹੈ। ਹਰ ਪੋਲੀਟੀਸ਼ੀਅਨ, ਹਰ ਸਿਆਸਤਦਾਨ ਜਿਹੜਾ ਦਿੱਲੀ ਬੈਠੇ ਆ, ਉਹ ਕਹਿੰਦੇ ਵੀ ਆਰ ਡਨ ਵਿਦ ਦ ਡਰਾਇੰਗ ਰੂਮ ਪੋਲੀਟੀਸ਼ੀਅਨਸ, ਤੁਸੀਂ ਵਧੀਆ ਭਾਸ਼ਣ ਦਿੰਦੇ ਹੋ, ਤੁਸੀਂ ਸਟੇਟਮੈਂਟਸ ਵਧੀਆ ਦਿੰਦੇ ਹੋ, ਮੀਡੀਆ ਤੁਹਾਨੂੰ ਜਾਣਦਾ, ਤੁਸੀਂ ਪਾਰਲੀਮੈਂਟ ਦੇ ਅੰਦਰ ਜਦ ਸੈਸ਼ਨ ਹੁੰਦਾ, ਮੌਨਸੂਨ ਸੈਸ਼ਨ ਜਾਂ ਵਿੰਟਰ ਸੈਸ਼ਨ, ਉਸ ਟਾਈਮ ਵੀ ਤੁਸੀਂ ਆਪਣੀ ਪ੍ਰੈਜੈਂਸ ਫੀਲ ਕਰਾਉਂਦੇ ਹੋ, ਪਰ ਵੀ ਆਰ ਡਨ ਵਿਦ ਯੂ, ਕਿਉਂਕਿ ਇਹਨਾਂ ਨੇ ਜਿਹੜੇ ਇਹ ਆਪਣੀ ਪੈਂਤਰਾ ਜਿਹੜੀ ਹੈ ਇਹ ਸਿਰਫ ਇਹਨਾਂ ਦਾ ਫਾਰਮੂਲਾ ਹੈਗਾ ਮੀ ਮਾਈ ਐਂਡ ਮਾਈਸੈਲਫ, ਇਹਨਾਂ ਦਾ ਮੰਤਰਾ ਉਸ ਤੋਂ ਜ਼ਿਆਦਾ ਨਾ ਇਹਨਾਂ ਵਾਸਤੇ ਇਹਨਾਂ ਨੂੰ ਪਾਰਟੀ ਪਿਆਰੀ ਹੈਗੀ ਹੈ, ਨਾ ਦੇਸ਼ ਪਿਆਰਾ ਹੈਗਾ। ਪੀ ਚਿਦੰਬਰਮ ਵਰਗੇ ਲੀਡਰ ਨੂੰ ਤੁਸੀਂ ਦੇਖੋ ਕਿ ਤੁਹਾਡੇ ਕੋਲ ਫਾਈਨੈਂਸ ਮਿਨਿਸਟਰ ਇੰਨੀ ਵੱਡਾ ਪੋਰਟਫੋਲੀਓ ਸੀਗਾ, ਫਿਰ ਵੀ ਉਹ ਖੁਸ਼ ਨਹੀਂ ਹੈਗੇ ਆ, ਉਹ G23 ਦੇ ਬੜੇ ਇੰਪੋਰਟੈਂਟ ਮੈਂਬਰ ਇਸ ਟਾਈਮ ਬਣੇ ਹੋਏ ਆ, ਪਰ G23 ਜਿਹੜਾ ਇੰਨੀ ਵੱਡੀ ਕਾਂਗਰਸ ਦੀ ਪਾਰਟੀ ਹੈਗੀ ਹੈ, 23 ਮੈਂਬਰ, 23 ਸੀਨੀਅਰ ਮਿਨਿਸਟਰ, ਉਹਦੇ 'ਚ ਕੁਛ ਨਹੀਂ ਕਰ ਸਕਦੇ, ਕਿਉਂਕਿ ਬਾਕੀ ਜਿਹੜੀ ਹੈਗੇ ਆ, ਜਿੰਨੀ ਵੱਡੀ ਇਹ ਪਾਰਟੀ ਹੈਗੀ ਹੈ, ਬਾਕੀ ਜਿਹੜੀ ਲੀਡਰਸ ਹੈਗੇ ਪੂਰੇ ਦੇ ਪੂਰੇ ਕਾਂਗਰਸ ਵਰਕਿੰਗ ਕਮੇਟੀ ਦੇ ਜਿਹੜੇ ਮੈਂਬਰਸ ਹੈਗੇ, ਉਹਨਾਂ ਦੀ ਤਾਦਾਦ ਜਿਹੜੀ ਉਹ ਬਹੁਤ ਵੱਡੀ ਹੈਗੀ ਹੈ। ਉਹਨਾਂ ਦੇ ਅੰਦਰ ਅਜੇ ਵੀ ਜਿਵੇਂ ਬੀਜੇਪੀ ਦੇ ਅੰਦਰ ਮੋਦੀ ਮੋਦੀ ਹੁੰਦੀ ਹੈ, ਕਾਂਗਰਸ ਦੇ ਅੰਦਰ ਅਜੇ ਵੀ ਗਾਂਧੀ ਗਾਂਧੀ ਹੀ ਚੱਲ ਪਿਆ। ਜੀ ਵਿਨੇ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਾਂਗਰਸ ਦੇ ਵਿੱਚ ਗਾਂਧੀ ਗਾਂਧੀ ਚੱਲ ਰਿਹਾ ਹੈ, ਅਤੇ G23 ਦੀ ਜੇ ਤੁਸੀਂ ਗੱਲ ਕੀਤੀ ਹੈ ਤਾਂ ਤੁਹਾਨੂੰ ਯਾਦ ਹੋਊਗਾ ਕਿ ਪਿਛਲੇ ਦਿਨੀ ਕੈਪਟਨ ਅਮਰਿੰਦਰ ਸਿੰਘ ਜਦੋਂ ਦਿੱਲੀ ਜਦੋਂ ਮੁੱਖ ਮੰਤਰੀ ਦੇ ਉਹਨਾਂ ਨੇ ਅਸਤੀਫਾ ਦਿੱਤਾ ਸੀ, ਉਸ ਤੋਂ ਬਾਅਦ ਜਦੋਂ ਦਿੱਲੀ ਰਵਾਨਾ ਹੋਏ ਸੀ ਤਾਂ ਉਹਨਾਂ ਦੀ ਮੁਲਾਕਾਤ ਵੀ G23 ਦੇ ਕੁਛ ਲੀਡਰਸ ਦੇ ਨਾਲ ਹੋਈ ਸੀ, ਤਾਂ ਉਸ ਸਮੇਂ ਐਵੇਂ ਲੱਗ ਰਿਹਾ ਸੀ ਕਿ ਸ਼ਾਇਦ G23 ਦੇ ਮਾਧਿਅਮ ਰਾਹੀਂ ਜਿਹੜਾ ਹੈਗਾ ਕੈਪਟਨ ਅਮਰਿੰਦਰ ਸਿੰਘ ਵੀ ਆਪਣਾ ਇੱਕ ਧੜਾ ਜਿਹੜਾ ਉਹ ਕਾਂਗਰਸ ਦੇ ਵਿੱਚ ਬਣਾ ਲੈਣਗੇ, ਤੁਹਾਨੂੰ ਲੱਗਦਾ ਕਿ ਉਹ ਸਥਿਤੀ ਜਿਹੜੀ ਆ ਉਹ ਦੁਬਾਰਾ ਵੀ ਬਣ ਸਕਦੀ ਆ? ਜੀ ਦੇਖੋ, ਅਸੀਂ ਕੈਪਟਨ ਜ਼ਰੂਰ ਹਮੇਸ਼ਾ 2001 ਤੋਂ ਜਿਹੜਾ ਪੰਜਾਬ ਕਾਂਗਰਸ 'ਚ ਕਬਜ਼ਾ ਉਹਨਾਂ ਨੇ ਕਰ ਲਿਆ ਸੀ, ਉਸ ਤੋਂ ਬਾਅਦ ਹਮੇਸ਼ਾ ਜਿਹੜਾ 20-22 ਵਰ੍ਹਿਆਂ ਤੱਕ ਕੈਪਟਨ ਨੇ ਜਿਹੜਾ ਬੜੀ ਤਗੜੀ ਰਾਜਨੀਤੀ ਕੀਤੀ ਹੈ, ਪਰ ਹੁਣ ਜਿਹੜਾ ਉਹ ਕਹਿੰਦੇ ਆ ਕਿ ਟਾਈਮ ਬਦਲ ਗਿਆ, ਅਖਾ ਜਿਹੜੇ ਮੀਡੀਆ ਹੈਗੀ ਹੈ ਉੱਥੇ ਤਸਵੀਰ ਵੀ ਬਦਲ ਗਈ ਹੈ, ਪੂਰੀ ਦੀ ਪੂਰੀ ਛਵੀ ਬਦਲ ਗਈ ਹੈ। ਇਸ ਟਾਈਮ ਤਾਂ ਇਹ ਲੱਗ ਰਿਹਾ ਜਿਹੜੇ ਬੁੱਧੀਜੀਵੀ ਹੈਗੇ ਕਿ ਕੈਪਟਨ ਕੋਲ ਜ਼ਿਆਦਾ ਆਪਸ਼ਨਸ ਨਹੀਂ ਹੈਗੇ ਹੈ, ਕਿੱਥੋਂ ਤੁਸੀਂ ਲੈ ਕੇ ਆਓਗੇ ਆਪਸ਼ਨਸ ਇੰਨੀ ਜਲਦੀ? 3-4 ਮਹੀਨੇ ਦੇ ਅੰਦਰ ਜਿਹੜੀ ਹੈ ਨਈ ਪਾਰਟੀ ਤੁਸੀਂ ਫਲੋਟ ਕਰ ਦਿਓਗੇ, ਕੌਣ ਤੁਹਾਨੂੰ ਸਪੋਰਟ ਕਰੇਗਾ? ਜਿਹੜੀ ਪਾਰਟੀ 'ਚ ਸਭ ਤੋਂ ਜ਼ਿਆਦਾ ਉਹਨਾਂ ਦੀ ਉਹਨਾਂ ਨੂੰ ਹੈਂਡਸ਼ੇਕਸ ਬੀਜੇਪੀ ਵੱਲੋਂ, ਅਮਿਤ ਸ਼ਾਹ ਵੱਲੋਂ, ਪ੍ਰਾਈਮ ਮਿਨਿਸਟਰ ਵੱਲੋਂ ਜਿਹੜੀ ਹੈ ਬਾਰ ਬਾਰ ਉਹਨਾਂ ਨੇ ਫੋਟੋ ਅਪੋਰਚੁਨਿਟੀਜ਼ ਹੁੰਦੀ ਸੀ, ਅਤੇ ਗਰਮ ਜੋਸ਼ੀ ਦੇ ਨਾਲ ਉਹਨਾਂ ਦੀ ਮੀਟਿੰਗਸ ਹੁੰਦੀ ਹੈ, ਉਹ ਪਾਰਟੀ ਤਾਂ ਜਿਹੜੀ ਹੈ ਆਪ ਡੁੱਬੀ ਪਈ ਹੈ। ਉਹ ਖਾਸ ਕਰਕੇ ਜਿਹੜਾ ਕਿਸਾਨੀ ਦਾ ਮੁੱਦਾ ਹੈਗਾ ਪੰਜਾਬ ਦੇ ਅੰਦਰ, ਜਿਹੜਾ ਜੇ ਕੈਪਟਨ ਆਪਣੀ ਕੋਈ ਪਾਰਟੀ ਫਲੋਟ ਕਰਦੇ ਵੀ ਹੈ ਤੇ ਬੀਜੇਪੀ ਦੇ ਨਾਲ ਅਲਾਇੰਸ ਕਰਨ ਦਾ ਉਹਨਾਂ ਨੂੰ ਕੀ ਫਾਇਦਾ ਮਿਲਦਾ? ਕੋਈ ਫਾਇਦਾ ਨਹੀਂ ਮਿਲਦਾ। ਆਪਣੀ ਪਾਰਟੀ ਉਹ ਇੰਨੀ ਜਲਦੀ ਜਿਹੜਾ ਕੈਡਰ ਨੂੰ ਕਿਵੇਂ ਮੋਬਲਾਈਜ਼ ਕਰਨ ਦੇ? ਨਾਲੇ ਦੂਜੀ ਅਹਿਮ ਗੱਲ ਇਹ ਵੀ ਹੈ, ਕੈਪਟਨ ਦੇ ਨਾਲ ਵੀ ਜਿਹੜੇ ਬੰਦੇ ਇਸ ਟਾਈਮ ਜਿਹੜੇ ਉਹਨਾਂ ਦੇ ਸਟ੍ਰੈਟੇਜੀਸ ਹੈਗੇ ਆ, ਉਹੀ ਗੱਲ ਹੈਗੀ ਹੈ ਜਿਵੇਂ ਅਸੀਂ ਸੈਂਟਰਲ ਹਾਈ ਕਮਾਨ ਦੀ ਗੱਲ ਕਰਦੇ ਆ, ਉਹ ਡਰਾਇੰਗ ਰੂਮ ਪੋਲੀਟੀਸ਼ੀਅਨਸ ਹੈਗੇ ਆ। ਡਰਾਇੰਗ ਰੂਮ ਪੋਲੀਟੀਸ਼ੀਅਨਸ ਦਾ ਕਦੇ ਵੀ ਜਿਹੜਾ ਬੇਸ ਹੁੰਦਾ ਉਹ ਗਰਾਸ ਰੂਟ ਲੈਵਲ 'ਤੇ ਬਹੁਤ ਘੱਟ ਹੁੰਦਾ। ਹਾਲਾਂਕਿ ਕੈਪਟਨ ਦੇ ਮਾਮਲੇ 'ਚ ਜਿਹੜੀ ਹੈ ਇਹ ਵਾਲੀ ਗੱਲ ਅਸੀਂ ਇੰਨੀ ਜ਼ਿਆਦਾ ਕੌਨਫੀਡੈਂਸ ਨਾਲ ਨਹੀਂ ਕਹਿ ਸਕਦੇ, ਪਰ ਜੇ ਤੁਸੀਂ ਦੂਜੇ ਪੱਖੋਂ ਵੇਖੋ ਜਿੰਨੇ ਵੀ ਉਹਨਾਂ ਦੇ ਗਰਾਊਂਡ ਲੈਵਲ 'ਤੇ ਸੀਗੇ ਬੰਦੇ, ਉਹ ਤਾਂ ਹੁਣ ਪੰਜਾਬ ਸਰਕਾਰ ਦੇ ਹਿੱਸੇ ਹੈਗੇ ਆ, ਉਹ ਤਾਂ ਹੁਣ ਚਰਨਜੀਤ ਸਿੰਘ ਚੰਨੀ ਦੇ ਖੇਮੇ 'ਚ ਚਲੇ ਗਏ, ਉਹ ਤਾਂ ਨਵਜੋਤ ਸਿੰਘ ਸਿੱਧੂ ਦੇ ਖੇਮੇ 'ਚ ਚਲੇ ਗਏ, ਅਤੇ ਕੈਪਟਨ ਦੇ ਕੋਲ ਹੁਣ ਸਿਰਫ ਉਹੀ ਰਹਿ ਗਏ ਆ ਜਿਹੜੇ ਕਿ ਡਰਾਇੰਗ ਰੂਮ ਪੋਲੀਟੀਸ਼ੀਅਨਸ, ਜਿਹੜੇ ਸ਼ਾਮ ਨੂੰ ਜਿਹੜੇ ਆ ਉਹਨਾਂ ਨਾਲ ਉਹਨਾਂ ਦੀ ਕਿਤਾਬਾਂ 'ਤੇ ਚਰਚਾ ਹੁੰਦੀ ਹੈ, ਨਾਲ ਜਿਹੜੀ ਹੈ ਹੋਰ ਐਂਟਰਟੇਨਮੈਂਟ ਵਰਲਡ ਜਾਂ ਜਿਹੜੀ ਹੈ ਮਿਲਟਰੀ ਹਿਸਟਰੀ ਦੇ ਉੱਤੇ ਜਿਹੜੀ ਗੱਲਾਂ ਕਰਦੇ ਆ ਉਹੀ ਬੰਦੇ ਹੈਗੇ ਆ। ਇਹ ਤਾਂ ਸਿਰਫ ਡਰਾਇੰਗ ਰੂਮ 'ਚ ਬੈਠ ਕੇ ਜਿਹੜੀ ਹੈ ਵਧੀਆ ਡਿਸਕਸ਼ਨ
ਰਿਲੇਸ਼ਨਸ ਐਂਡ ਦੇ ਇੰਜੋਏ ਅ ਵੈਲ ਗੁੱਡ ਈਵਨਿੰਗ ਓਵਰ ਅ ਡਰਿੰਕ ਐਂਡ ਆਲ ਸੋ ਉਸ ਤੋਂ ਜ਼ਿਆਦਾ ਜਿਹੜਾ ਹੈ ਜੇ ਤੁਸੀਂ ਕਹੋ ਕਿ ਪਿੰਡਾਂ ਦੇ ਅੰਦਰ ਵਿਚਰ ਜਾਣ ਚੰਨੀ ਬਣ ਕੇ ਚਰਨਜੀਤ ਸਿੰਘ ਚੰਨੀ ਬਣ ਕੇ ਕਿਸੇ ਸ਼ਹੀਦ ਦੇ ਜਿਹੜੀ ਸ਼ਹੀਦ ਦੇ ਅਰਥੀ ਨੂੰ ਉਹ ਮੋਢਾ ਦੇ ਦੇਣ ਇੱਦਾਂ ਦਾ ਕਿਸੇ ਦਾ ਵੀ ਜਿਹੜਾ ਇਸ ਟਾਈਮ ਕੈਪਟਨ ਦੇ ਖੇਮੇ ਦੇ ਅੰਦਰ ਉਹਨਾਂ ਦਾ ਬੇਸ ਨਹੀਂ ਹੈਗਾ ਹਰ ਕੋਈ ਜਿਹੜਾ ਪੋਲੀਟੀਸ਼ੀਅਨ ਹੁੰਦਾ ਚਾਹੇ ਉਹ ਲੈਜਿਸਲੇਚਰ ਹੋ ਗਿਆ ਉਹਨੇ ਹੁਣ ਅਗਲੀ ਆਪਣਾ ਐਂਬੀਸ਼ਨ ਦੇਖਣਾ ਇਸ ਟਾਈਮ ਕੌਣ ਹੈਗਾ ਰਾਹੁਲ ਗਾਂਧੀ ਨੇ ਬੜਾ ਟੈਕਟੀਕਲੀ ਕੈਪਟਨ ਅਮਰਿੰਦਰ ਸਿੰਘ ਨੂੰ ਸਾਈਡ 'ਤੇ ਕਰਤੇ ਆ ਇਸ ਟਾਈਮ ਕੈਪਟਨ ਦੇ ਕੋਲ ਇੰਨੀ ਜ਼ਿਆਦਾ ਜਿਹੜੀ ਆ ਆਪਸ਼ਨਸ ਨਹੀਂ ਹੈਗੀ ਆ ਠੀਕ ਹੈ ਉਹ ਪੰਜਾਬ ਦੇ ਸ਼ੇਰ ਸੀਗੇ ਇਸ ਟਾਈਮ ਵੀ ਹੈਗੇ ਆ ਸਿਆਸਤ ਦੇ ਸ਼ੇਰ ਹੈਗੇ ਆ ਕੈਪਟਨ ਅਮਰਿੰਦਰ ਸਿੰਘ ਬਹੁਤ ਵੱਡਾ ਨਾਂ ਹੈਗਾ ਪਰ ਤੁਸੀਂ ਉਮਰ ਦੇਖੋ ਉਮਰ ਦੇ ਜਿਹੜੇ ਜਿਸ ਪੜਾਅ 'ਚ ਉਹ ਹੈਗੇ ਆ ਉਹ ਜ਼ਿਆਦਾ ਰਿਸਕ ਲੈਣ ਦੀ ਉਹਨਾਂ ਦੀ ਇਸ ਟਾਈਮ ਕਪੈਸਿਟੀ ਨਹੀਂ ਹੈਗੀ ਹੈ ਦੂਜੀ ਗੱਲ ਇਹ ਹੈਗੀ ਉਹਨਾਂ ਦੇ ਖੇਮੇ ਦੇ ਬੰਦੇ ਜਿਹੜੇ ਹੁਣ ਰਲ ਚੁੱਕੇ ਨੇ ਅੱਧਾ ਖੇਮਾ ਚਰਨਜੀਤ ਸਿੰਘ ਚੰਨੀ ਦੇ ਨਾਲ ਹੈਗਾ ਦੂਜਾ ਖੇਮਾ ਜਿਹੜਾ ਨਵਜੋਤ ਸਿੰਘ ਸਿੱਧੂ ਦੇ ਨਾਲ ਹੈਗਾ ਬਾਕੀ ਜਿਹੜੇ ਬਚ ਗਏ ਉਹ ਕਾਂਗਰਸ ਹਾਈਕਮਾਨ ਦਾ ਰੁੱਖ ਵੇਖਦੇ ਕਿਹਦੇ ਦੇ ਉੱਤੇ ਕਿਹਦਾ ਥਾਪੜਾ ਹੈਗਾ ਜੇ ਰਾਹੁਲ ਗਾਂਧੀ ਕਹਿਣਗੇ ਨਵਜੋਤ ਸਿੰਘ ਸਿੱਧੂ ਤੇ ਉਹ ਨਵਜੋਤ ਸਿੰਘ ਸਿੱਧੂ ਕੋਲ ਚੱਲ ਜਾਣਗੇ ਸਾਰੇ ਦੇ ਸਾਰੇ ਜੇ ਚਰਨਜੀਤ ਚੰਨੀ ਜਿਹੜੇ ਆ ਸੀਐਮ ਫੇਸ ਬਣਦੇ ਤੇ ਉੱਥੇ ਉਹ ਆ ਜਾਣਗੇ ਨਾਲੇ ਤੁਸੀਂ ਇਹ ਵੀ ਦੇਖੋ ਚਰਨਜੀਤ ਸਿੰਘ ਚੰਨੀ ਨੂੰ ਐਂ ਮੰਨਿਆ ਜਾ ਰਿਹਾ ਸੀ ਕਿ ਉਹ ਰਬੜ ਸਟੈਂਪ ਸੀਐਮ ਹੋਣਗੇ ਦੈਟ ਇਜ਼ ਨਾਟ ਦਾ ਕੇਸ ਨਾਓ ਉਸ ਟਾਈਮ ਜਿਹੜੇ ਆ ਉਹਨਾਂ ਨੇ ਆਪਣੀ ਇੱਕ ਛਵੀ ਕਾਇਮ ਕਰ ਲਈ ਹੈ ਬੜੀ ਤਕੜੀ ਜਿਹੜੀ ਟਸਲ ਹੋਣੀ ਹੈ ਜਦ ਸੀਐਮ ਕੈਂਡੀਡੇਟ ਦਾ ਫਾਈਨਲੀ ਅਨਾਊਂਸਮੈਂਟ ਹੋਣੀ ਹੈ ਚਾਹੇ ਉਹ ਇਲੈਕਸ਼ਨ ਤੋਂ ਬਾਅਦ ਹੋਏ ਜਾਂ ਇਲੈਕਸ਼ਨ ਤੋਂ ਪਹਿਲਾਂ ਹੋਏ ਉਹਦੇ ਉੱਤੇ ਵੀ ਜਿਹੜੀ ਹੈ ਸਿੱਧੂ ਦੇ ਚੰਨੀ ਖੇਮੇ ਦੀ ਜਿਹੜੀ ਹੈ ਇੱਕ ਅਲੱਗ ਕਿਸਮ ਦੀ ਸਿਆਸਤ ਹੋਣੀ ਹੈ ਕਈ ਵਾਰੀ ਤੁਸੀਂ ਬਾਈ ਡਿਫੋਲਟ ਜਿਹੜੀ ਹੈ ਸਿਆਸਤ ਦੇ ਅੰਦਰ ਪੋਲੀਟੀਸ਼ੀਅਨ ਨੂੰ ਜ਼ਰੂਰ ਕੁਰਸੀ ਮਿਲ ਜਾਂਦੀ ਹੈ ਪਰ ਉਹ ਕੁਰਸੀ ਜਿਹੜੀ ਹੈ ਉਸ ਤੱਕ ਉੱਥੇ ਜਿਵੇਂ ਚੰਨੀ ਸਾਹਿਬ ਪਹੁੰਚੇ ਹੈ ਉਸ ਤੱਕ ਉਹਨਾਂ ਨੇ ਆ ਕੇ ਜਿਹੜੀ ਹੈ ਬਹੁਤ ਜਲਦੀ ਪ੍ਰੂਵ ਕਰਤੇ ਆ ਉਹਨਾਂ ਦਾ ਜਿਹੜਾ ਆਪਣਾ ਅਕਸ ਹੈਗਾ ਆਪਣਾ ਪਰਸਨੈਲਿਟੀ ਹੈਗੀ ਹੈ ਉਹ ਇੱਕ ਨਵੇਂ ਲੈਵਲ 'ਤੇ ਨਵੇਂ ਪੱਧਰ 'ਤੇ ਲੈ ਕੇ ਗਏ ਨੇ ਇਸ ਟਾਈਮ ਜੇ ਤੁਸੀਂ ਪੋਪੂਲਰਿਟੀ ਗ੍ਰਾਫ ਚਰਨਜੀਤ ਸਿੰਘ ਚੰਨੀ ਨਵਜੋਤ ਸਿੰਘ ਸਿੱਧੂ ਵਰਸਿਸ ਕੈਪਟਨ ਅਮਰਿੰਦਰ ਸਿੰਘ ਜੇ ਤੁਸੀਂ ਪੋਪੂਲਰਿਟੀ ਗ੍ਰਾਫ ਦਾ ਸਰਵੇ ਕਰਾਓ ਮੈਨੂੰ ਲੱਗਦਾ ਹੈ ਐ ਨਹੀਂ ਹੋਏਗਾ ਕਿ ਚੰਨੀ ਸਾਹਿਬ ਥੱਲੇ ਹੋਣਗੇ ਬਲਕਿ ਹੀ ਵਿਲ ਬੀ ਏ ਮੇਜਰ ਚੈਲੇਂਜਰ ਚਰਨਜੀਤ ਸਿੰਘ ਚੰਨੀ ਸਿੱਧੂ ਵਾਸਤੇ ਵੀ ਅਤੇ ਕੈਪਟਨ ਅਮਰਿੰਦਰ ਸਿੰਘ ਵਾਸਤੇ ਵੀ ਅਤੇ ਆਪਾਂ ਜਿਹੜੀ ਇਹ ਹਮੇਸ਼ਾ ਜਿਹੜੀ ਰਵਾਇਤਾਂ ਰਵਾਇਤੀ ਗੱਲਾਂ ਆਪਾਂ ਸੁਣਦੇ ਆਏ ਆ ਕਰਦੇ ਆਏ ਆ ਕਿ ਕੈਪਟਨ ਜਿਹੜੇ ਆ ਉਹ ਹੁਣ ਪੰਜਾਬ ਦੇ ਸੀਗਾ ਟਾਈਮ ਉਹਨਾਂ ਦਾ ਪਰ ਉਹ ਟਾਈਮ ਜਿਹੜਾ ਬਹੁਤ ਜਲਦੀ ਬਦਲ ਗਿਆ ਇੰਨਾ ਜਲਦੀ ਬਦਲਿਆ ਕਿ ਕੈਪਟਨ ਦੇ ਜਿਹੜੇ ਆਪਣੇ ਜਿਹੜੇ ਉਹਨਾਂ ਦੀ ਕਮੇਟੀ ਸੀਗੀ ਇਨਰ ਸਰਕਲ ਸੀਗਾ ਉਹ ਵੀ ਜਿਹੜੇ ਆ ਇਸ ਸਮਾਂ ਨੂੰ ਭਾਂਪ ਨਹੀਂ ਪਾਏ ਉਹ ਇਸ ਡਿਜ਼ਾਸਟਰ ਨੂੰ ਮੈਨੇਜ ਬਿਲਕੁਲ ਵੀ ਨਹੀਂ ਕਰ ਪਾਏ ਬਿਲਕੁਲ ਬਿਲਕੁਲ ਵਿਨੇ ਜੀ ਬਿਲਕੁਲ ਇਹ ਤਾਂ ਨੈਚੁਰਲੀ ਹੈ ਕਿ 2022 ਦੇ ਵਿੱਚ ਕਾਂਗਰਸ ਦੀਆਂ ਮੁਸ਼ਕਲਾਂ ਕਿਤੇ ਨਾ ਕਿਤੇ ਜ਼ਰੂਰ ਵਧਣਗੀਆਂ ਖਾਸ ਕਰਕੇ ਹਾਈਕਮਾਨ ਦੀਆਂ ਕਿਉਂਕਿ ਜਿੱਥੇ ਇੱਕ ਪਾਸੇ ਚਰਨਜੀਤ ਸਿੰਘ ਚੰਨੀ ਨੇ ਆਪਣਾ ਕੱਦ ਪੰਜਾਬ ਦੇ ਵਿੱਚ ਇੰਨਾ ਵੱਡਾ ਕਰ ਲਿਆ ਉੱਥੇ ਹੀ ਨਵਜੋਤ ਸਿੰਘ ਸਿੱਧੂ ਵੀ ਜਿਹੜੇ ਨੇ ਉਹ ਲਗਾਤਾਰ ਦਬਾਓ ਦੀ ਰਾਜਨੀਤੀ ਜਿਹੜੀ ਆ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਆਪਾਂ ਵੇਖ ਪਾ ਰਹੇ ਹਾਂ ਕਿ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਆਪਾਂ ਮਸਲੇ ਦੀ ਗੱਲ ਕਰੀਏ ਪ੍ਰਧਾਨਗੀ ਨੂੰ ਲੈ ਕੇ ਅਜੇ ਤੱਕ ਕੋਈ ਖਾਸ ਫੈਸਲਾ ਜਿਹੜਾ ਉਹ ਵੀ ਸਾਹਮਣੇ ਨਹੀਂ ਆ ਪਾ ਰਿਹਾ ਹੈਗਾ ਭਾਵੇਂ ਕਿ ਕੱਲ੍ਹ ਰਾਹੁਲ ਗਾਂਧੀ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ ਅਤੇ ਉਸ ਤੋਂ ਬਾਅਦ ਹਰੀਸ਼ ਰਾਵਤ ਨੇ ਤਾਂ ਕਹਿ ਦਿੱਤਾ ਸੀ ਕਿ ਪ੍ਰਧਾਨਗੀ ਦੇ ਤੌਰ 'ਤੇ ਕੰਮ ਕਰਦੇ ਰਹਿਣਗੇ ਪਰ ਕਲੀਅਰੈਂਸ ਜੇ ਆਪਾਂ ਕਹੀਏ ਅਜੇ ਤੱਕ ਉਹ ਇੱਕ ਬਿਆਨ ਜਿਹੜਾ ਉਹ ਸਾਹਮਣੇ ਨਹੀਂ ਆਇਆ ਖੁਦ ਜਿਹੜਾ ਹੈਗਾ ਸੀ ਜਦੋਂ ਨਵਜੋਤ ਸਿੰਘ ਸਿੱਧੂ ਤੋਂ ਪੁੱਛਿਆ ਗਿਆ ਕਿ ਉਹਨਾਂ ਨੇ ਅਸਤੀਫਾ ਆਪਣਾ ਵਾਪਸ ਲੈ ਲਿਆ ਤਾਂ ਉਹਨਾਂ ਨੇ ਇਸ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਉਹਨਾਂ ਸਿਰਫ ਇੰਨਾ ਕਿਹਾ ਸੀ ਕਿ ਮੈਂ ਰਾਹੁਲ ਗਾਂਧੀ ਨੂੰ ਜਿਹੜੀਆਂ ਸਨ ਪੰਜਾਬ ਨਾਲ ਸੰਬੰਧਿਤ ਜੋ ਵੀ ਦਿੱਕਤਾਂ ਸਨ ਮੈਂ ਉਹ ਜਾਣੂ ਕਰਵਾ ਦਿੱਤਾ ਅਤੇ ਮੈਨੂੰ ਆਸ ਹੈ ਕਿ ਰਾਹੁਲ ਗਾਂਧੀ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਜਿਹੜਾ ਹੈਗਾ ਇਹਨਾਂ ਦੇ ਉੱਤੇ ਇਸਦਾ ਹੱਲ ਕੱਢਣਗੇ ਅਤੇ ਹੁਣ ਵੇਖਣਾ ਹੋਵੇਗਾ ਕਿ ਕਿਆ ਨਵਜੋਤ ਸਿੰਘ ਸਿੱਧੂ ਦਾ ਅਸਤੀਫਾ ਵਾਪਸ ਹੁੰਦਾ ਹੈ ਜਾਂ ਨਹੀਂ ਹੁੰਦਾ ਉਹ ਅਜੇ ਵੀ ਸਵਾਲ ਜਿਉਂ ਦਾ ਤਿਉਂ ਜਿਹੜਾ ਉਹ ਬਣਿਆ ਹੋਇਆ ਹੈਗਾ ਵਿਨੇ ਜੀ ਕੀ ਲੱਗਦਾ ਹੈ ਕਿ ਅਸਤੀਫਾ ਨਾ ਮਨਜ਼ੂਰ ਹੋ ਗਿਆ ਜਾਂ ਹੋ ਚੁੱਕਿਆ ਜਾਂ ਇਸਦਾ ਐਲਾਨ ਕਰਨਾ ਹੀ ਸਿਰਫ ਬਾਕੀ ਰਹਿ ਗਿਆ ਇੰਦਰਜੀਤ ਜੀ ਲੱਗਦਾ ਸਿਰਫ ਇਹ ਹੈ ਕਿ ਸਿਰਫ ਐਲਾਨ ਕਰਨਾ ਹੀ ਬਾਕੀ ਰਹਿ ਗਿਆ ਕਿਉਂਕਿ ਅਸੀਂ ਜਿੰਨੇ ਜਿਹੜੇ ਸਿੱਧੂ ਦੇ ਜਿਹੜੇ ਇਸ਼ੂ ਸੀਗੇ ਜਿਹੜੇ ਉਹਨਾਂ ਦੇ ਮੁੱਦੇ ਬਾਰ ਬਾਰ ਉਹਨਾਂ ਨੇ ਜਿਹੜੇ ਪੋਲੀਟੀਕਲ ਪਲੈਟਫਾਰਮ ਸੀ ਪੋਲੀਟੀਕਲ ਉਹਨਾਂ ਨੇ ਰੇਜ਼ ਕੀਤੇ ਆ ਉਹ ਮੁੱਦੇ ਉਹਨਾਂ ਦੇ ਐਡਰੈਸ ਹੋਣ ਲੱਗ ਗਏ ਆ ਚਾਹੇ ਤੁਸੀਂ ਬੇਅਦਬੀ ਵਾਲੀ ਗੱਲ ਕਰ ਲਓ ਜਿਹੜੀ ਹਾਈਕੋਰਟ ਦੇ ਅੰਦਰ ਰਿਪੋਰਟ ਸੀਗੀ ਚਾਹੇ ਤੁਸੀਂ ਮਾਈਨਿੰਗ ਦੀ ਗੱਲ ਕਰ ਲਓ ਉਹ ਜਿਹੜੇ ਮੁੱਦੇ ਹੈਗੇ ਆ ਉਹ ਸਿੱਧੂ ਇਹੀ ਚਾਹੁੰਦੇ ਸੀ ਕਿ ਜਿਹੜੇ ਮੈਨੂੰ ਜਿਹੜਾ ਮੈਂ ਇਹ ਨਾ ਹੋਏ ਲੋਕ ਮੈਨੂੰ ਇਹ ਨਾ ਕਹਿਣ ਕਿਉਂਕਿ ਹੁਣ ਸਿੱਧੂ ਨੂੰ ਪ੍ਰਧਾਨ ਬਣਾਤਾ ਅਤੇ ਸਿੱਧੂ ਹੁਣ ਸਾਰੇ ਮੁੱਦੇ ਭੁੱਲ ਗਿਆ ਸਿੱਧੂ ਜਿਹੜੇ ਆਪਣੇ ਸਟੈਂਡ 'ਤੇ ਕਾਇਮ ਹੈਗੇ ਆ ਅਤੇ ਨਾਲ ਸਿੱਧੂ ਨੂੰ ਇਹ ਵੀ ਪਤਾ ਲੱਗ ਗਿਆ ਕਿ ਹੁਣ ਹਾਈ ਕਮਾਂਡ ਹੁਣ ਹਰ ਵਾਰੀ ਜਿਹੜੀ ਹੈ ਬਾਰ ਬਾਰ ਤੁਸੀਂ ਆਪਣਾ ਇਹ ਜਿਹੜਾ ਟੈਂਟਰਮ ਹੈਗਾ ਤੁਹਾਡਾ ਜਿਹੜਾ ਨਖਰਾ ਹੈਗਾ ਕਿ ਮੈਂ ਰਿਜ਼ਾਈਨ ਕਰ ਦੂੰਗਾ ਕਦੀ ਮਿਨਿਸਟਰੀ ਤੋਂ ਕਦੀ ਜਿਹੜੀ ਹੈ ਕਾਂਗਰਸ ਦੀ ਪ੍ਰਧਾਨਗੀ ਤੋਂ ਅਤੇ ਕਦੀ ਜਿਹੜੀ ਹੈ ਸੀ ਐਮ ਦੇ ਇਸ਼ੂ ਦੇ ਉੱਤੇ ਕਿ ਮੈਨੂੰ ਪ੍ਰਧਾਨ ਨਹੀਂ ਬਣਾਇਆ ਇਹ ਜਿਹੜੀ ਹੈ ਹੁਣ ਕਾਂਗਰਸ ਹਾਈਕਮਾਨ ਵੀ ਜ਼ਿਆਦਾ ਚੱਲਣ ਵਾਲੀ ਨਹੀਂ ਹੈਗੀ ਹੈ ਇਹ ਵੀ ਇੰਡੀਕੇਸ਼ਨ ਜਿਹੜੀ ਨਵਜੋਤ ਸਿੰਘ ਸਿੱਧੂ ਨੂੰ ਮਿਲ ਗਈ ਹੈ ਅਤੇ ਕਹਿਣ ਦਾ ਮਤਲਬ ਹੈ ਦੋਨੋਂ ਪੱਖੋਂ ਜਿਹੜੀ ਹੈ ਇੱਕ ਡਿਫਰੈਂਟ ਇਕੁਏਸ਼ਨ ਹੁਣ ਸੈਟਅਪ ਹੋ ਗਈ ਹੈ ਜਿੱਥੇ ਕਿ ਹਾਈਕਮਾਨ ਕਹਿ ਰਿਹਾ ਹੈ ਕਿ ਵੀ ਹੈਵ ਡਰੋਨ ਅ ਲਾਈਨ ਤੁਸੀਂ ਇਹਨੂੰ ਕ੍ਰੋਸ ਨਾ ਕਰੋ ਨਹੀਂ ਤਾਂ ਫਿਰ ਯੂ ਗੋ ਆਰ ਵੇ ਔਰ ਯੂ
ਜੇ ਮੰਨ ਲਓ ਇੱਦਾਂ ਦੀ ਸਿਚੁਏਸ਼ਨ ਮੰਨ ਲਓ ਨਵਜੋਤ ਸਿੰਘ ਸਿੱਧੂ ਰਿਜ਼ਾਈਨ ਕਰ ਦਿੰਦੇ ਆ, ਅਤੇ ਉਹਨਾਂ ਦੀ ਜਿਹੜੀ ਹੈ ਕਿ ਉਹਨਾਂ ਦਾ ਪੋਲੀਟੀਕਲ ਵਜੂਦ ਜਿਹੜਾ ਹੈ ਉਹ ਇੱਕਦਮ, ਅਸੀਂ ਇਹ ਨਹੀਂ ਕਹਿੰਦੇ ਕਿ ਖਤਮ ਹੋ ਜਾਊਗਾ, ਪਰ ਉਹਨਾਂ ਕੋਲ ਜਿਹੜੀ ਹੈ ਉਹਨਾਂ ਦੀ ਇਮੇਜ ਜਿਹੜੀ ਹੈ ਉਹਨੂੰ ਬਹੁਤ ਵੱਡਾ ਜਿਹੜਾ ਧੱਕਾ ਲੱਗੇਗਾ ਹਰ ਪਾਰਟੀ ਵਾਸਤੇ। ਵਰਕਰਸ ਦਾ ਜਿਹੜਾ ਫੇਥ ਹੈਗਾ, ਜਿਹੜੇ ਉਹਨਾਂ ਨਾਲ ਜਿਹੜਾ ਇੱਕ ਖਾਸ ਕਰਕੇ ਯੂਥ ਜਿਹੜਾ ਉਹਨਾਂ ਸਿੱਧੂ ਦੇ ਨਾਲ ਜੁੜਿਆ, ਉਹ ਕਹਿਣਗੇ ਕਿ ਉਹਨਾਂ ਦਾ ਜਿਹੜਾ ਫੇਥ ਹੈ, ਕੌਨਫੀਡੈਂਸ ਲੈਵਲ ਵੀ ਕਿਤੇ ਨਾ ਕਿਤੇ ਡਿੱਗੇਗਾ। ਅਤੇ ਇਸ ਟਾਈਮ ਲੱਗਦਾ ਸਿਚੁਏਸ਼ਨ ਜਿਹੜੀ ਹੈ ਉਹ ਇੱਕ ਮਹਿਜ਼ ਔਪਚਾਰਿਕਤਾ ਹੈਗੀ ਹੈ, ਕਿਉਂਕਿ ਇੰਨੀ ਜਲਦੀ ਜਿਹੜੀ ਹੈ ਨਵਜੋਤ ਸਿੰਘ ਸਿੱਧੂ ਨੂੰ ਗਾਂਧੀ ਵੀ ਜ਼ਿਆਦਾ ਤਵੱਜੋ ਨਹੀਂ ਦੇਣਾ ਚਾਹੁੰਦੇ ਸੀ ਇਸ ਟਾਈਮ। ਉਹਨਾਂ ਨੇ ਜਿਹੜਾ ਮਾਮਲਾ ਸੁਲਝਾ ਲਿਆ, ਟਾਈਮ ਵਿਲ ਕਮ, ਮੇ ਬੀ ਇਨ ਅ ਡੇ ਟੂ ਔਰ ਇਨ 3 ਡੇਜ਼, ਕੁਛ ਨਾ ਕੁਛ ਇੱਦਾਂ ਦੀ ਕੋਈ ਪੋਜ਼ਿਟਿਵ ਸਟੇਟਮੈਂਟ ਜਿਹੜੀ ਹੈ ਉਹ ਇੱਕ ਜੁਆਇੰਟ ਸਟੇਟਮੈਂਟ ਕਾਂਗਰਸ ਵੱਲੋਂ AICC ਵੱਲੋਂ ਇਸ਼ੂ ਕੀਤੀ ਜਾਏਗੀ। ਅਤੇ ਆਲਰੇਡੀ ਜਿਹੜੇ ਹੈ ਸਿੱਧੂ ਆਪਣਾ ਕੰਮ ਕਾਰ ਤਾਂ ਉਹਨਾਂ ਨੇ ਸ਼ੁਰੂ ਕਰ ਹੀ ਦਿੱਤਾ ਜੀ। ਬਿਲਕੁਲ, ਅਸੀਂ ਮਤਲਬ ਕੁਛ ਹੀ ਘੰਟਿਆਂ ਦੇ ਵਿੱਚ ਵੀ ਹੋ ਸਕਦਾ ਹੈ ਕਿ ਉਹਨਾਂ ਦੇ ਸੰਬੰਧੀ ਜਿਹੜੀ ਅਨਾਊਂਸਮੈਂਟ ਹੈ ਜਿਹੜੀ ਉਹ ਹੋ ਜਾਵੇ। ਅਤੇ ਇਸ ਸੰਬੰਧੀ ਵੀ ਅਸੀਂ ਲਗਾਤਾਰ ਵਾਈ ਮੀਡੀਆ ਦੇ ਹਰ ਇੱਕ ਪਲੇਟਫਾਰਮ 'ਤੇ ਜਾਣਕਾਰੀ ਦਿੰਦੇ ਰਹਾਂਗੇ। ਉੱਥੇ ਹੀ ਅਗਲੀ ਖਬਰ ਵੱਲ ਵਧਦੇ ਹਾਂ ਅਤੇ ਗੱਲ ਕਰਦੇ ਹਾਂ ਸਿੰਘੂ ਬਾਰਡਰ 'ਤੇ ਹੋਏ ਕਤਲ ਨੂੰ ਲੈ ਕੇ। ਸਿੰਘੂ ਬਾਰਡਰ 'ਤੇ ਜਿਸ ਵਿਅਕਤੀ ਨੇ ਆਪਣੇ ਆਪ ਨੂੰ ਪੁਲਿਸ ਦੇ ਅੱਗੇ ਆਤਮ ਸਮਰਪਣ ਕੀਤਾ ਸੀ, ਸਰਬਜੀਤ ਸਿੰਘ, ਉਹਨਾਂ ਨੂੰ 7 ਦਿਨ ਦੇ ਪੁਲਿਸ ਰਿਮਾਂਡ 'ਤੇ ਜਿਹੜਾ ਉਹ ਭੇਜ ਦਿੱਤਾ ਹੈ। ਇਸ ਨੂੰ ਲੈ ਕੇ ਕਿਉਂਕਿ ਜਿਸ ਲੜਕੀ ਦੀ ਮੌਤ ਹੋਈ ਸੀ ਉਸ ਨੂੰ ਲੈ ਕੇ ਵੀ ਹੁਣ ਪੋਲੀਟੀਕਲ ਪਾਰਟੀਜ਼ ਵੀ ਕੁਛ ਅੱਗੇ ਆਈਆਂ ਨੇ। ਖਾਸ ਕਰਕੇ ਜੇਕਰ ਮਾਇਆਵਤੀ ਦੀ ਗੱਲ ਕਰੀਏ ਤਾਂ ਮਾਇਆਵਤੀ ਨੇ ਉਸ ਪਰਿਵਾਰ ਦੇ ਲਈ 50 ਲੱਖ ਰੁਪਏ ਦੀ ਆਰਥਿਕ ਮਦਦ ਅਤੇ ਇੱਕ ਸਰਕਾਰੀ ਨੌਕਰੀ ਦੇਣ ਨੂੰ ਲੈ ਕੇ ਵੀ ਜਿਹੜਾ ਹੈਗਾ ਗੱਲ ਕਹੀ ਹੈ। ਉੱਥੇ ਹੀ ਲੜਕੇ ਦੀ ਭੈਣ ਦਾ ਇੱਕ ਬਿਆਨ ਸਾਹਮਣੇ ਆ ਰਿਹਾ ਜਿਸਦੇ ਵਿੱਚ ਉਹ ਕਹਿ ਰਹੀ ਹੈ ਕਿ 13 ਤਰੀਕ ਨੂੰ ਉਹਨਾਂ ਦਾ ਬ੍ਰਦਰ ਜਿਹੜਾ ਸੀ ਇੱਕ ਮੈਰਿਜ 'ਤੇ ਗਿਆ ਸੀ ਅਤੇ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਉਹਨਾਂ ਦਾ ਭਰਾ ਜਿਹੜਾ ਉਹ ਕਿਵੇਂ ਜਿਹੜਾ ਦਿੱਲੀ ਦੇ ਬਾਰਡਰ 'ਤੇ ਪਹੁੰਚ ਗਿਆ। ਉਹਨਾਂ ਨੂੰ ਲੈਣ ਦੇ ਲਈ ਵੀ ਕੋਈ ਨਿਹੰਗ ਸਿੱਖ ਜਿਹੜੇ ਸਨ ਉਹ ਆਏ ਸਨ, ਇਹ ਉਹਨਾਂ ਦੀ ਸਿਸਟਰ ਦਾ ਜਿਹੜਾ ਰਿਕਾਰਡਿਡ ਬਿਆਨ ਹੈ, ਜਾਂ ਆਪਾਂ ਕਹੀਏ ਕਿ ਖਬਰਾਂ ਇਸ ਤਰ੍ਹਾਂ ਦੀਆਂ ਨਸ਼ਰ ਹੋ ਰਹੀਆਂ ਨੇ ਉਸ ਨੂੰ ਲੈ ਕੇ। ਅਤੇ ਪੂਰੀ ਪੂਰੀ ਜੇਕਰ ਆਪਾਂ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਅੱਜ ਹੁਣ ਇੱਕ ਪਟੀਸ਼ਨ ਵੀ ਜਿਹੜੀ ਹੈਗੀ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਕਿਸਾਨਾਂ ਦੇ ਧਰਨੇ ਨੂੰ ਖਾਲੀ ਕਰਾਉਣ ਨੂੰ ਲੈ ਕੇ ਵੀ ਜਿਹੜੀ ਹੈ ਉਹ ਪੈ ਚੁੱਕੀ ਹੈ। ਇਸ 'ਤੇ ਵੀ ਸੁਣਵਾਈ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਆਪਾਂ ਵੇਖਾਂਗੇ। ਵਿਨੇ ਜੀ, 7 ਦਿਨ ਦਾ ਰਿਮਾਂਡ ਜਿਹੜਾ ਹੈਗਾ ਉਹ ਸਰਬਜੀਤ ਸਿੰਘ ਦਾ ਜਿਹੜਾ ਹੈਗਾ ਉਹ ਵੀ ਹੋ ਗਿਆ ਹੈ, ਅਤੇ ਇਸ ਪੂਰੀ ਘਟਨਾ ਨੂੰ ਲੈ ਕੇ ਹੁਣ ਰਾਜਨੀਤੀ ਵੀ ਥੋੜ੍ਹੀ ਜਿਹੀ ਜਿਹੜੀ ਹੈ ਉਹ ਵੇਖਣ ਨੂੰ ਮਿਲ ਰਹੀ ਆ ਜੀ। ਜੀ ਬਿਲਕੁਲ, ਮਾਇਆਵਤੀ ਜਿਹੜੇ ਕਿ ਬਹੁਜਨ ਸਮਾਜ ਪਾਰਟੀ ਦੇ ਲੀਡਰ ਹੈਗੇ ਆ, ਅਤੇ ਦਲਿਤ ਜਿਹੜੀ ਹੈ ਦਲਿਤ ਵੋਟ ਬੈਂਕ ਅਸੀਂ ਕਹਿ ਸਕਦੇ ਹਾਂ, ਸ਼ੈਡਿਊਲ ਕਾਸਟ ਵੋਟ ਬੈਂਕ ਉਹਨਾਂ ਦਾ ਜਿਹੜੀ ਮੇਨ ਸਟ੍ਰੈਂਥ ਹਮੇਸ਼ਾ ਰਹੀ ਹੈ। ਉਹਨਾਂ ਨੇ ਵੀ ਡਿਮਾਂਡ ਕੀਤੀ ਹੈ, ਖਾਸ ਕਰਕੇ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੂੰ ਜਿਹੜੀ ਰਿਕੁਐਸਟ ਕੀਤੀ ਹੈ ਕਿ ਮ੍ਰਿਤਕ ਦੇ ਪਰਿਵਾਰ ਨੂੰ 50 ਲੱਖ ਰੁਪਇਆ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ, ਅਤੇ ਨਾਲ ਜਿਹੜੀ ਇੱਕ ਸਰਕਾਰੀ ਨੌਕਰੀ ਵੀ ਕਿਸੇ ਨਾ ਕਿਸੇ ਪਰਿਵਾਰ ਵਾਲੇ ਨੂੰ ਮਿਲਣਾ ਚਾਹੀਦਾ। ਅਤੇ ਨਾਲ ਗੌਰਤਲਬ ਗੱਲ ਇਹ ਵੀ ਹੈ, ਜਿਹੜਾ ਮ੍ਰਿਤਕ ਹੈ ਲਖਵੀਰ ਸਿੰਘ ਦੀ 3 ਕੁੜੀਆਂ ਹੈਗੀ ਆ, ਜਿਹੜੇ ਵਾਈਫ ਸੀਗੇ ਉਹਨਾਂ ਦੇ ਨਾਲ ਤਾਂ ਨਹੀਂ ਰਹਿੰਦੇ ਸੀ, ਬਟ ਜਿਹੜੇ ਆ ਉਹ ਜਿਹੜੀ ਫੋਟੋਜ਼ ਵਗੈਰਾ ਉਹਨਾਂ ਦੀ ਦਿਖਾਈਆਂ ਗਈਆਂ ਉਹਦੇ ਜਿਹੜੀ ਹੈ ਪੂਰਾ ਦਾ ਪੂਰਾ ਫੈਮਿਲੀ ਅਤੇ ਉਹਨਾਂ ਦੇ ਘਰ ਦਾ ਜਿਹੜਾ ਪਿਕਚਰ ਸੀਗੀ ਉਹ ਸਾਹਮਣੇ ਆ ਰਹੀ ਸੀ। ਅਤੇ ਨਾਲ ਜਿਹੜੀ ਹੈ ਇਹਦੇ ਤੋਂ ਉੱਤੇ ਮੈਂ ਇਹੀ ਕਹੂੰਗਾ ਕਿ ਪੋਲਰਾਈਜੇਸ਼ਨ ਦਾ ਥੋੜ੍ਹਾ ਜਿਹਾ ਮਾਹੌਲ ਬਣਦਾ ਪਿਆ ਇਸ ਇਸ਼ੂ ਨੂੰ ਜਿਹੜਾ ਹੈ। ਇਸ ਇਸ਼ੂ ਦੇ ਉੱਤੇ ਥੋਰੋ ਇਨਵੈਸਟੀਗੇਸ਼ਨ ਤਾਂ ਖੈਰ ਚੱਲਦੀ ਪਈ ਹੈ, 7 ਡੇ ਜਿਹੜਾ ਪੁਲਿਸ ਕਸਟਡੀ ਮਿਲੀ ਹੈ ਸਰਬਜੀਤ ਸਿੰਘ ਦੀ, ਅਤੇ ਜਿਹੜਾ ਦੁੱਧਾ ਦੁੱਧ ਦੁੱਧਾ ਅਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ। ਪਰ ਜਿਹੜੀ ਕਿਤੇ ਨਾ ਕਿਤੇ ਜਿਹੜੀ ਹੈ ਪੋਲਰਾਈਜੇਸ਼ਨ ਇਸ ਮੁੱਦੇ 'ਤੇ ਨਾ ਹੋਈ ਤਾਂ ਚੰਗਾ ਹੈ, ਕਿਉਂਕਿ ਹਰ ਕਿਸੇ ਨੂੰ ਜਿਹੜਾ ਤਾਂ ਕਿ ਜਿਹੜੇ ਆ ਹੋਰ ਇਸ ਤਰ੍ਹਾਂ ਦਾ ਮਾਹੌਲ ਨਾ ਬਣੇ। ਜੇ ਘਟਨਾ ਜਿਹੜੀ ਹੈ ਕਿਸੇ ਦੇ ਰਿਲੀਜੀਅਸ ਸੈਂਟੀਮੈਂਟ ਨੂੰ ਹਰਟ ਕਰਦੀ ਹੈ, ਡੈਫੀਨੇਟਲੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਜ਼ਰੂਰ ਹੋਣੀ ਚਾਹੀਦੀ ਹੈ। ਅਤੇ ਬਾਕੀ ਜਿਹੜਾ ਕਾਨੂੰਨ ਦੇ ਹਿਸਾਬ ਨਾਲ ਜਿਵੇਂ ਵੀ ਪ੍ਰਕਿਰਿਆ ਹੁਣ ਫੋਲੋ ਅਡੋਪਟ ਹੋ ਰਹੀ ਹੈ ਉਹਦੇ 'ਤੇ ਉੱਤੇ ਜਿਹੜੀ ਹੈ ਹਰ ਕੋਈ ਕੋਪਰੇਟ ਕਰਦੇ ਆ। ਨਿਹੰਗ ਸਿੰਘ ਨੇ ਵੀ ਪੂਰਾ ਕੋਪਰੇਸ਼ਨ ਕੀਤੀ ਹੈ, ਉਹਨਾਂ ਨੇ ਆਪ ਜਾ ਕੇ ਜਿਹੜਾ ਸਰੈਂਡਰ ਕੀਤਾ ਸੀ। ਅਤੇ ਦੂਜੇ ਪੱਖੋਂ ਜਿਹੜੀ ਹੈ ਹੋਰ ਵੀ ਜਿਹੜੀ ਜਥੇਬੰਦੀਆਂ ਹੈਗੀ ਆ, ਸੰਯੁਕਤ ਕਿਸਾਨ ਮੋਰਚਾ ਨੇ ਆਪਣੇ ਆਪ ਨੂੰ ਬਿਲਕੁਲ ਡਿਸੋਸੀਏਟ ਕਰ ਲਿਆ ਕਿ ਉਹ ਕਹਿੰਦੇ ਆ ਸਾਡਾ ਜਿਹੜਾ ਨਿਹੰਗਸ ਦੇ ਨਾਲ ਬਿਲਕੁਲ ਵੀ ਕੋਈ ਲੈਣਾ ਦੇਣਾ ਨਹੀਂ ਹੈਗਾ, ਅਤੇ ਸਾਡਾ ਜਿਹੜਾ ਕਿਸਾਨੀ ਦਾ ਪ੍ਰੋਟੈਸਟ ਹੈਗਾ ਇਹਦੇ ਦੇ ਉੱਤੇ ਕੋਈ ਵੀ ਜਿਹੜਾ ਸਵਾਲ ਤੁਸੀਂ ਖੜੇ ਨਾ ਕਰੋ, ਕਿਉਂਕਿ ਅਤੇ ਨਿਹੰਗਾਂ ਨੇ ਵੀ ਕਹਿਤਾ ਹੈ ਕਿ ਜਿਹੜਾ ਹੈ ਸਾਡਾ ਇਹ ਜਿਹੜਾ ਸੀਗਾ ਇਟ ਵਾਜ਼ ਏ ਰਿਲੀਜੀਅਸ ਇਸ਼ੂ, ਬੇਅਦਬੀ ਹੋਈ ਸੀ ਤਾਂ ਕਰਕੇ ਤਾਂ ਇਹਨਾਂ ਨੂੰ ਜਿਹੜਾ ਇਹ ਵਾਲਾ ਐਕਸ਼ਨ ਲੈਣਾ ਪਏਗਾ ਪਿਆ ਸੀ। ਅਤੇ ਆਉਣ ਵਾਲਾ ਟਾਈਮ ਵੀ ਦੱਸੇਗਾ ਕਿ ਰਿਐਲਿਟੀ ਜਿਹੜੀ ਹੈ ਇਹ ਕੀ ਹੈਗੀ ਹੈ, ਪਰ ਇਸ ਟਾਈਮ ਜਿਹੜੀ ਹੈ ਸਿਆਸਤ ਇਸ ਦੇ ਉੱਤੇ ਜ਼ਰੂਰ ਪੰਜਾਬ ਦੇ ਅੰਦਰ ਗਰਮਾ ਗਈ ਹੈ, ਕਿਉਂਕਿ ਇਲੈਕਸ਼ਨ ਦਾ ਵੀ ਮਾਹੌਲ ਹੈਗਾ, 3-3.5 ਮਹੀਨੇ ਹੁਣ ਰਹਿ ਗਏ ਆ। ਅਤੇ ਇਹਨੂੰ ਜਿਹੜਾ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਤੇ ਇਹ ਇਸ਼ੂ, ਸਾਨੂੰ ਇਹ ਲੱਗਦਾ ਹੈ ਇਹ ਦਲਿਤ ਬਨਾਮ ਸਿੱਖ ਬਨਾਮ ਹਿੰਦੂ ਇਸ਼ੂ ਜਿਹੜਾ ਇਹ ਨਾ ਬਣ ਜਾਏ, ਕਿਉਂਕਿ ਪੋਲੀਟੀਕਲ ਪਾਰਟੀਜ਼ ਜਦ ਵੀ ਜਿਹੜੀ ਹੈ ਉਹ ਕਦੇ ਵੀ ਇਹ ਨਹੀਂ ਦੇਖਦੀ, ਕਿਉਂਕਿ ਕਈ ਵਾਰ ਜਿਹੜਾ ਉਹਨਾਂ ਜਦ ਵੀ ਪੋਲਰਾਈਜੇਸ਼ਨ ਹੁੰਦੀ ਹੈ ਉਹਨਾਂ ਨੂੰ ਇਸ ਚੀਜ਼ ਦਾ ਹਮੇਸ਼ਾ ਫਾਇਦਾ ਮਿਲਦਾ ਹੀ ਮਿਲਦਾ ਹੈ। ਸੰਯੁਕਤ ਕਿਸਾਨ ਮੋਰਚਾ ਵੀ ਵਾਰ ਵਾਰ ਇਹੀ ਗੱਲ ਕਹਿ ਰਹੇ ਹੈ ਕਿ ਤੁਸੀਂ ਜਿਹੜਾ ਸਾਡਾ ਅੰਦੋਲਨ ਚੱਲਦਾ ਪਿਆ 10 ਮਹੀਨੇ ਤੋਂ ਜ਼ਿਆਦਾ ਦਾ, ਇਹਦੇ 'ਤੇ ਉੱਤੇ ਜਿਹੜੀ ਹੈ ਕੋਈ ਕੁਸ਼ਚਨ
जी बिल्कुल, असं भी आस करांगे क्योंकि इस अंदोलन नू जड़ा हैगा वो मतलब वो सफल भी होवे अते किसानां दी जो डिमांड्स ने वो पूरियां भी होण। अगली खबर वल वधदे आ, अगली खबर BSF दे अधिकार खेतर नू लैके आ। विनय जी, जिस तरह पिछले कुछ समय तो लगातार वेख रहे हैं कि BSF दे अधिकार खेतर जदों तों गल सामने आई है उदों तों हर एक पार्टी ने जिहड़ा जिथे केंद्र सरकार नू वंगा रहा उत्थे ही पंजाब दी सूबा सरकार दे उत्ते भी तिखे शब्दी हमले किए आ, खास करके चरणजीत सिंह चन्नी उत्ते तिखे शब्दी हमले जिहड़े ने उन्हां वल्लों कीते गए ने। राघव चड्ढा की जेकर गल करिए, श्रोमणी अकाली दल सुखबीर सिंह बादल उन्हां दी गल करिए, उन्होंने इत्थों दा कह दिता कि अज्ज दी डेट दे विच लगभग अद्धा हिस्सा, पंजाब दा अद्धा हिस्सा जिहड़ा हैगा उस उत्ते BSF दा जिहड़ा उह अधिकार हो जाएगा, जो कितें ना कितें जिस दे नाल पंजाब दे लोकां नूं जिहड़ी दिक्कतां आउणगी आ उत्थे ही पंजाब दे लोकां दे अधिकार जिहड़े ने उह वी जिहड़े हैगे आ उह खोए जा सकदे ने। जी जी बिल्कुल, थोड़ा जे इहदे ते सिर्फ जे असीं गल करिए एज ए थिंक टैंक, जे आपां सोचिए, समझ नहीं आउंदा कि तुसीं अधिकार खेत्र 15 किलोमीटर तो लै के जिहड़ी 50 किलोमीटर क्यों करदे हो। हालांकि सानूं टैक्नोलॉजी दी इन्नी ज़्यादा समझ नहीं हैगी है, पर जे इहदा रीज़न नैशनल सिक्योरिटी हैगा, जे इहदा रीज़न ड्रोनस जिहड़े एमुनीशन ड्रॉप करदे पए आ, ड्रग ड्रॉप करदे पए आ क्रॉस द बॉर्डर, पर वो जिहड़े आ उहनां वास्ते जिहड़ा वो ड्रोन 15 किलोमीटर तो ज़्यादा तो उड़ नहीं सकता, या फिर जिहड़ी है उन्हें जिहड़ी फ्लाइट हुंदी है जो बॉर्डर नूं क्रॉस करता है वो मेरे ख्याल ज़्यादा 3-4 किलोमीटर अंदर तक ही जा सकता है। वो जिहड़ा BSF दा जिहड़ा कहिंदा मतलब है BSF दा अधिकार क्षेत्र जिहड़ा ऑलरेडी काफ़ी ज़्यादा हैगा 15 किलोमीटर, जिहदे नाल कि जिहड़ी समगलिंग हैगी है वो बॉर्डर दे उत्ते जे हुंदी है उत्थे तुसीं रोक सकते हो। जे कोई ड्रोन एक जिहड़ी है पाकिस्तान वल्लों बार बार देखी गई विच इज़ एक्चुअली इफेक्ट, जो ड्रोन आ रहे हैं चाहे वो ड्रग्स वास्ते यूज होंगे पे चाहे एमुनेशन वास्ते यूज होंगे पे, उन्होंने भी तुम आराम 15 किलोमीटर के अंदर फड़ सकते हो। पर फिर भी कोई ना कोई जी इतने टैक्निकल पॉइंट्स मेरे ख्याल जरूर होंगे कि जे ड्रॉप कर भी दिता, जे असला जोड़ा ड्रॉप हो भी गया वो अगे कितने जाता है, तो करके BSF थोड़े राइट्स चाहिए सी, पर होना यह चाहिए सी क्योंकि फैडरल स्ट्रक्चर हैगा, स्टेट्स के अपने अधिकार है, प्रोविंस के अपने अधिकार है, सेंटर के अपने अधिकार है। जे ये प्रोविंस नू, सूबे नू, स्टेट नू जिहड़ा कॉन्फिडेंस लैके इदां दी कोई नीति बना दे तो ज़्यादा कारगर होंगी, क्योंकि तुसी फिर पंजाब पुलिस का रोल हैगा वो अंडरमाइन कर दो जे तुसी जिहड़ा वो नाले उहदे नाल इंडिकेशन पंजाब की आवाम, पंजाब का जिहड़ा लोक है आम कॉमन सिटीजन वो इस चीज़ नू पसंद क्यों नहीं कर रहा है, क्योंकि दिस इज़ लाइक ए ग्रिम रिमाइंडर ऑफ 1980s जब इतने टेररिज्म बहुत ज़्यादा सीगा, उस टाइम भी जिहड़े आ हालात इदां दे जिहड़े आ, उत्थे प्रेजिडेंट रूल सीगा, BSF हर कोने ते हुंदी सी, ते लोकां नूं जिहड़ा आ उह उस चीज़ नूं जिहड़े उभर आए आ, इकनोमिक प्रोग्रेस बहुत ज़्यादा हुई है पंजाब दी, एक अमन का हैगा, चाहे इशूज़ हैगे आ हर सूबे दे लॉ एंड ऑर्डर दे इशूज़ हैगे आ, ड्रग इलिसिट ड्रग ट्रेड दे होर काफ़ी इशूज़ हैगे आ, डेफिनेटली अजे तक सॉल्व नहीं होए आ, पर तुसी जिहड़ा जब एक रिमाइंडर देंदे हो उदां दी जिहड़ी तुसी देखदे हो मिलिट्री प्रेजेंस जिहड़ी है, 50 किलोमीटर का मतलब हैगा अद्धे पंजाब के अंदर तुहाडी BSF की प्रेजेंस हो गई, तो उहदे नाल जिहड़ा एक मैसेज जिहड़ा बड़ा नैगेटिव जांदा है कि स्टेट के अंदर एक्चुअली हो की रहा है तो अगे की हो सकता है, कितने आपां उही प्रेजिडेंट रूल दे कोल तां नहीं वधदे पए है, क्योंकि पोलीटिकल पार्टीज हैगी है, सियासत असी वैसट बंगाल के अंदर भी वेख्या है, जब ममता बनर्जी चीफ मिनिस्टर भी बन गई सी उत्थे दे गवर्नर जिहड़े क्योंकि BJP अपॉइंटेड गवर्नर सीगे, बार बार जिहड़ा ममता बनर्जी नूं एक थ्रैट जिहड़ा सेंटर वालों भी होया सी ते स्टेट वालों भी होया सी कि इत्थे जिहड़ी है, ते ममता बनर्जी ने आप भी किया सी कि इत्थे कोशिश की जा रही है कि प्रेजिडेंट का रूल जिहड़ा इत्थे लागू किया जाए, जिहड़ा कि लोकतंत्र के बिल्कुल खिलाफ हैगा। पंजाब के अंदर इदां दे हालात ना बन चंगा होंदा कि फैडरल सेंटर की सरकार हैगी है, सूबे की सरकार हैगी है, आपस च तालमेल कर दे ताकि जिहड़े भी चैलेंजेस हैगे है वो आपस उस लैवल ते उहदे नाल जिहड़ी ज़्यादा कोऑपरेशन दे नाल उहदी जिहड़ी ज़्यादा इफेक्टिव इंप्लीमेंटेशन होंदी। जी बिल्कुल बिल्कुल विनय जी, विनय जी समय जिहड़ा होर इजाजत नहीं दिंदा, तुहाडे तों इजाजत लवांगे, धन्नवाद जी, बहुत बहुत शुक्रिया। दोस्तों पंजाब अते देश दे नाल संबंधित हर मुद्दे नूं जिहड़ा चैनल वाई जिहड़ा प्रमुखता दे आधार ते तुहानूं तुहाडे लई लैके आउंदा, ते असीं अगे भी जारी रखांगे कि असीं तुहानूं वध तों वध खबरां जिहड़ियां तुहाडे सामणे उह नशर कर सकीए। फिलहाल मन्नू अते विनय जी नूं दो इजाजत, ते तुसीं जुड़े रहो वाई मीडिया ग्रुप दे नाल, धन्नवाद।